दंडोत बंदन अनक बार सर्व कला समरथ डोलन तेरा को प्रभु नानक दे कर हथ याही कुल ते प्रगट होए ताही कुल को नाम कुल दुआ दस गोरंद को मेरी है प्रणाम चीनी वाले सतगुर नु दोवे हाथ जोड़ के बंद आवे ना सुमार कोई कुल जीव जंत जन रचना बनाईया पत्थरा दे विच रोजी देवे जेड़ा कीड़िया जला थला विच जेड़ा होवदा सहाईया
माता दे उदर विच देव दा ए अन्न पानी दीना के दयाल कैसी रचना बनाईया साधु मरगंद बलिहार जावा प्रभु विटो फोटो तो बगैर जिन दुनिया सजाईया बेचीनी वाले सतगुर कहत पहान ताते मित नित मंत जप राम सिंह भगवान जी ने वाले Yeah.
सब दुख निवारण को पवतारण को जग पीतर आए जग जीरण साधन दूर किए फिर साधन रामे नाम बताए तज भोग रमे हर महाबले सब सेवक के दुख दूर मिटाए करुणानिध नानक के पद मंगल बंदित हो मन नीत सहाय दोवे हाथ जोड़ के बंदना दोवे हाथ जोड़ के बंदना आद गुरु होके जिन लहण्यो अंगद कीता गीता वेद सार बाणी जिसने उचारिया काल सा सजाया जिस गिदड़ो बनाया से खेल रहे गुप्त खेती अपनी सवारिया मुर्दा होए सिख को मुड़ के जवाई जिन पत्थर सजाया उच्चा सुचा नाम तारिया चीनी वाला चंद जिनू आख दी लुकाई सारी ऐसे गुबार में को बंदना हमारी चीनी वाले सतगुरु लगदी सब न्यारिया सिखी दशमेश दी ते आन शान खालसे दी सिखी दशमेश दी ते आन शान खालसे दी वेले सिर आए जिन बिगड़ी सवारिया चीनी वाला माही जिनु आख दी लुकाई सारी को जी बदना हमारी अखीनी वाले सतगुरु को तुम्हें हाथ जोड़ के बदना वाले सतगुरु को
पावन दरबार दी हाजरियां भरते हुए परम सत्कारयोग सत संगियो
आओ जिन्हें भी माई भाई इतने साध संग के रूप में बैठे ने आपो अपनी मन बिरती एकागर करना असा रसना पवित्र करना आओ एक बार सब गज के आखो धन सतगुरु नानक देव सच्चे पातशाह। एक बार फिर सारिया ने कृपा करनी है जिन्हों का प्रकाश पुरब लगभग डेढ़ महीने तो इन्हों समय के चल रहा है 207वां प्रकाश पुरब चल रहा है तो जिन्ना भी ये भजन बंदगी कीर्तन कथावां लखोकां पाठ होंदे ने भजन दियां वर्णियां होंदियां ने ये सब उन्हां दे दर्शनां दे निमित्त होंदियां ने। तो आओ एक बारी सब गज के आखो ताकि उन्हां दे सारिआं सानू दर्शन जल्दी तो जल्दी हो जाण। सारे गज के आखो धन सतगुरु राम सिंह सच्चे पातशाह। तो जिन्हों का हूँ असी 54 साल गद्दी नशीन होया था लाहा खटिया उन्होंने भी अपने मन हिरदे विच वसाइए चरणा ते नतमस्तक होइए। एक बार सब गज के आखो धन सतगुरु जगजीत सिंह सच्चे पातशाह। तो आप हूँ ये किते हुए कार्य सफल कराने ने ये किस तरह सफल होंदे ने जदों समय दे मालक की मोहर लगती है समय दे सतगुर की मोहर लगती है उदों मनुख का कार्य सफल हुंदा वेख्या गया। जिथे कार्य सफल हुंदा वेख्या गया उत्थे मनुख का जीवन भी सफल हुंदा वेख्या गया। आओ अपने इन्हां मनुखी कार्यां नूं ते इस मनुखी जीवन नूं सफल कराइए उस शक्तिशाली ते ताकतवर समय का मालक जिहड़ा उहनूं आपां याद करना है। किस तरह का है महात्मा लिखते ने कहते ने मालक पैरे दा है गुरु दे सिंह सतगुर मालक पैरे दा है गुरु दे सिंह सतगुर हुण तां इहो ही धर्म प्रचार दा है दाता रिद्धियां सिद्धियां तेरियां रहमतां दा ते साढ़े विगड़े काज भी सवार दा है। आओ समय दे सतगुरु नूं याद करिए अपने इस मनुखी जीवन नूं सफल कराइए मनुखी कार्यां नूं सफल कराइए। एक बारी सब गज के आखो धन सतगुरु उदय सिंह सच्चे पातशाह। सतगुरु उदय सिंह सच्चे पातशाह की कृपा दे नाल अज हफ्तावारी समागम विच असीं सारे जुड़ के नाम सिमरन करन रहे हां भजन बंदगी हो रही है कथा कीर्तन हो रहे ने चंगे वड्डे भाग ਐਨ ਤਾਂ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਕਿਉਂਕਿ ਸਤਿਗੁਰੂ ਜੀ ਆਉਂਦੇ ਨੇ ਕਹਿੰਦੇ ਨੇ ਵੀ ਜਿਹੜਾ ਮਨੁੱਖ ਇਹਨਾਂ ਕਰਮ ਧਰਮਾਂ 'ਚ ਆਣ ਕੇ ਹਿੱਸਾ ਪਾਉਂਦਾ ਹਾਜ਼ਰੀਆਂ ਲਾਉਂਦਾ ਉਹ ਧਨਵੰਤਾ ਦੇ ਯੋਗ ਮੰਨਿਆ ਗਿਆ। ਤੋ ਆਪ ਸਾਰੇ ਵੱਡੇ ਭਾਗਾਂ ਵਾਲੇ ਹੋ ਚੰਗੇ ਵੱਡੇ ਸੁਭਾਗ ਨੇ ਇੱਥੇ ਆਣ ਕੇ ਹਾਜ਼ਰੀਆਂ ਦੇਣ ਡਏ ਹੋ ਸਤਸੰਗ ਕਰਨ ਡਏ ਹੋ ਸਾਧ ਸੰਗਤ 'ਚ ਬੈਠ ਕੇ ਜਿੰਨੀ ਦੇਰ ਵੀ ਆਪ ਨੇ ਬੈਠਣਾ मन हिरदे विच उस अकाल पुरख की मूर्त वसा के रसना नाल नाम सिमरन करना है ते कन्ना नाल गुरु दा हर जस सुनना है। इहदे नाल ही साडा इह मनुखी जिहड़ा जन्म है उहदा पार उतारा होना है क्योंकि सतसंग करन दे नाल ही इह साडे भाग जिहड़े जागदे ने ते मनुखी जीवन सफल हुंदा वेखिया। मनुख दे जीवन नूं सफल कराउण वास्ते सतगुर हमेशा ही ਯਤਨ ਕਰਦੇ ਆਏ ਨੇ ਆਪਣੇ ਉਪਦੇਸ਼ਾਂ ਦੇ ਰਾਹੀਂ ਗੁਰਬਾਣੀ ਦੇ ਰਾਹੀਂ ਨਾਮ ਦੇ ਰਾਹੀਂ ਵੀ ਕਿਸੇ ਤਰ੍ਹਾਂ ਮਨੁੱਖ ਦਾ ਜੀਵਨ ਜਿਹੜਾ ਉਹ ਸਫਲ ਹੋ ਜਾਏ ਇਸ ਸੰਸਾਰ 'ਤੇ ਆਇਆ ਅਤੇ ਉਹ 84 ਦੇ ਇਸ ਗੇੜ ਤੋਂ ਨਿਕਲ ਜਾਵੇ। ਇਹ ਹਮੇਸ਼ਾ ਸਾਡੇ ਗੁਰੂ ਸਾਹਿਬਾਂ ਦੀ ਜਿਹੜੀ ਹੈ ਉਹ ਇੱਛਾ ਰਹੀ ਹੈ ਉਹ ਡਿਊਟੀਆਂ ਕਰਦੇ ਆਏ ਨੇ ਸਮੇਂ ਦੇ ਅਨੁਸਾਰ ਅਨੁਸਾਰ ਜਦੋਂ ਵੀ ਇਸ ਮਾਤ ਲੋਕ 'ਤੇ ਆਏ ਨੇ। ਸੋ ਇਸੇ ਬਾਬਤ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਇਹ ਸਮਾਂ ਚੱਲ ਰਿਹਾ ਉਹਨਾਂ ਦੇ ਪ੍ਰਾਦਰ ਭਾਵ ਦਾ ਸਮਾਂ ਲਗਭਗ ਡੇਢ ਮਹੀਨੇ ਤੋਂ ਜਗ੍ਹਾ ਜਗ੍ਹਾ ਜਿੱਥੇ ਦਿੱਲੀ 'ਚ ਇਹ ਪ੍ਰਕਾਸ਼ ਪੁਰਬ ਮਨਾਏ ਗਏ ਨੇ ਉੱਥੇ ਦੇਸ਼ਾਂ ਵਿਦੇਸ਼ਾਂ 'ਚ ਦੁਨੀਆਂ ਦੇ ਹਰ ਕੋਨੇ 'ਤੇ ਇਹ ਪ੍ਰਕਾਸ਼ ਪੁਰਬ ਮਨਾਏ ਜਾਂਦੇ ਨੇ ਔਰ ਮਨਾਏ ਜਾਣਗੇ ਅੱਗੋਂ।
ਸਾਰਾ ਸਾਲ ਹੀ ਇਹ ਪ੍ਰਕਾਸ਼ ਪੁਰਬ ਚੱਲਦਾ ਰਹਿੰਦਾ। 207ਵਾਂ ਪ੍ਰਕਾਸ਼ ਪੁਰਬ ਚੱਲ ਰਿਹਾ ਹੈ। ਸੋ 3 ਫਰਵਰੀ 1816 ਮਾਘ ਸੁਦੀ ਪੰਚਮੀ 1872 ਬਿਕਰਮੀ ਨੂੰ ਵੀਰਵਾਰ ਵਾਲੇ ਦਿਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਸ ਸੰਸਾਰ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ ਪਿਤਾ ਜੱਸਾ ਸਿੰਘ ਅਤੇ ਮਾਤਾ ਸਦਾ ਕੌਰ ਦੇ ਗ੍ਰਹਿ ਵਿਖੇ। ਰਾਈਆਂ ਭੈਣੀ ਪਿੰਡ ਦੇ ਵਿੱਚ ਆਣ ਕੇ ਉਹਨਾਂ ਨੇ ਭਾਗ ਲਾਏ ਨੇ ਅਤੇ ਜਦੋਂ ਭਾਗ ਲਾਏ ਨੇ ਉਦੋਂ ਕੈਸਾ ਸਮਾਂ ਵੇਖਿਆ ਗਿਆ। ਭਾਈ ਗੁਰਦਾਸ ਜੀ ਦੱਸਦੇ ਨੇ ਵੀ ਭਾਰਤ ਦੀ ਉਦੋਂ ਦੁਰਦਸ਼ਾ ਕਿਸ ਤਰ੍ਹਾਂ ਦੀ ਸੀ ਜਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਇਸ ਸੰਸਾਰ ਦੇ ਵਿੱਚ ਆਉਣਾ ਪਿਆ। ਕਹਿੰਦੇ ਨੇ ਕੱਲ੍ਹ ਆਈ ਕੁੱਤੇ ਮੂਹੀ ਖਾਜ ਹੋਇਆ ਮਰਦਾਰ ਗੁਸਾਈ ਰਾਜੇ ਪਾਪ ਕਮਾਮ ਦੇ ਉਲਟੀ ਵਾਲ ਖੇਤ ਕਉ ਖਾਈ ਪਰਜਾਨ ਦੀ ਗਿਆਨ ਬਿਣ ਕੂੜ ਕੁਸਤ ਮੁੱਖੋਂ ਅਲਾਈ ਚੇਲੇ ਸਾਜ ਵਧਾਇਣ ਦੇ ਨੱਚਣ ਗੁਰੂ ਬਹੁਤ ਵਿਧ ਭਾਈ ਸੇਵਕ ਬੈਠਣ ਘਰਾਂ ਵਿੱਚ ਗੁਰ ਉੱਠ ਘਰੀ ਤਿਨਾੜੇ ਜਾਈ ਕਾਜੀ ਹੋਏ ਰਿਸ਼ਵਤੀ ਵੱਡੀ ਵੱਡੀ ਲੈ ਕੇ ਹੱਕ ਗਵਾਈ ਇਸਤਰੀ ਪੁਰਖੈ ਦਾਮ ਹਿਤ ਭਾਵੈ ਆਏ ਕਿਥਾਉ ਜਾਈ ਵਰਤਿਆ ਪਾਪ ਸ਼ਬਦ ਜਗ ਮਾਹੀ। ਭਾਵ ਨੀਤੀ ਦੇ ਵਿਰੁੱਧ ਸਾਰੇ ਕਾਰਜ ਉਹਨਾਂ ਸਮਿਆਂ ਦੇ ਵਿੱਚ ਚੱਲਣ ਡਏ ਸਨ ਅਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਣ ਕੇ ਭਾਗ ਲਾਇਆ ਉਹਨਾਂ ਸਮਿਆਂ ਦੇ ਵਿੱਚ, ਕਿਉਂਕਿ ਦੁਨੀਆਂ 'ਤੇ ਉਹਨਾਂ ਸਮਿਆਂ ਦੇ ਵਿੱਚ ਬਿਲਕੁਲ ਉਲਟ ਚੱਲਣ ਡਈ ਸੀ। ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਹੜੀ ਸਿੱਖੀ ਆਪਣੇ ਸਮੇਂ ਦੇ ਵਿੱਚ ਉਹਨਾਂ ਸਾਜੀ ਸੀ, ਖਾਲਸਾ ਪੰਥ ਸਾਜਿਆ ਸੀ, ਉਹ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਖਾਲਸਾ ਪੰਥ ਜਿਹੜਾ ਫਿਰ ਉਹ ਨਹੀਂ ਰਿਹਾ ਉਸੇ ਤਰ੍ਹਾਂ ਦਾ। ਸਿੱਖ ਜਿਹੜੇ ਨੇ ਉਹ ਪਤਿਤ ਹੋ ਗਏ ਨੇ, ਸਿੱਖੀ ਮੁਰਝਾ ਗਈ ਉਹਨਾਂ ਸਮਿਆਂ ਦੇ ਵਿੱਚ ਆਣ ਕੇ, ਕਿਉਂਕਿ ਭਜਨ ਬੰਦਗੀ ਸਭ ਛੱਡ ਬੈਠੇ ਸਨ, ਗੁਰਦੁਆਰਿਆਂ 'ਚ ਜਾਣਾ ਛੱਡ ਬੈਠੇ ਸਨ, ਸਤਿਗੁਰਾਂ ਦੀ ਮਰਿਆਦਾ ਜਿਹੜੀ ਬਣਾਈ ਸੀ ਉਹਨੂੰ ਛੱਡ ਬੈਠੇ ਹਨ ਸਾਰੇ। ਸੋ ਮਹਾਤਮਾ ਕਹਿੰਦੇ ਨੇ ਛੱਡ ਬੈਠੀ ਦੁਨੀਆ ਸਭ ਭਜਨ ਬੰਦਗੀ ਮਾਸ ਤੇ ਸ਼ਰਾਬ ਸਭ ਖਾਣ ਗੰਦਗੀ ਛੱਡ ਬੈਠੀ ਦੁਨੀਆ ਸਭ ਭਜਨ ਬੰਦਗੀ ਮਾਸ ਤੇ ਸ਼ਰਾਬ ਸਭ ਖਾਣ ਗੰਦਗੀ ਛੱਡ ਬੈਠੀ ਬੈਠੀ ਦੁਨੀਆ ਸਭ ਭਜਨ ਬੰਦਗੀ ਬੈਠੀ ਦੁਨੀਆ ਸਭ ਭਜਨ ਬੰਦਗੀ ਮਾਸ ਤੇ ਸ਼ਰਾਬ ਸਭ ਖਾਣ ਬੰਦਗੀ ਛੱਡ ਬੈਠੀ ਦੁਨੀਆ ਸਭ ਭਜਨ ਬੰਦਗੀ ਮਾਸ ਤੇ ਸ਼ਰਾਬ ਸਭ ਖਾਣ ਬੰਦਗੀ। ਉਹਨਾਂ ਸਮਿਆਂ ਵਿੱਚ ਇਸ ਤਰ੍ਹਾਂ ਦਾ ਸਮਾਂ ਬਣ ਗਿਆ ਵੀ ਸਾਰੀ ਦੁਨੀਆ ਜਿਹੜੀ ਉਹ ਭਜਨ ਬੰਦਗੀ ਛੱਡ ਬੈਠੀ ਸੀ ਅਤੇ ਮਾਸ ਅਤੇ ਸ਼ਰਾਬਾਂ ਦੇ ਵਿੱਚ ਇਹ ਗੰਦਗੀ ਨੂੰ ਖਾਣਾ ਸ਼ੁਰੂ ਕਰਤਾ ਉਹਨਾਂ ਨੇ। ਭਾਵ ਸਤਿਗੁਰਾਂ ਦੀ ਜਿਹੜੀ ਮਰਿਆਦਾ ਸੀ ਉਹ ਉਹਨਾਂ ਛੱਡੀ ਅਤੇ ਆਪਣੀ ਮਰਿਆਦਾ ਬਣਾ ਲਈ ਇੱਕ ਨਵੀਂ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਤੁਰਕਾਂ ਦੀ ਮਰਿਆਦਾ ਚੱਲਦੀ ਸੀ। ਸੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਣ ਕੇ ਫਿਰ ਉਸ ਮਰਿਆਦਾ ਨੂੰ ਲਾਗੂ ਕੀਤਾ, ਸਿੱਖੀ ਨੂੰ ਉਹ ਜਿਹੜੀ ਬੁੱਝੀ ਹੋਈ ਰਾਖ ਸੀ ਉਹਦੇ ਵਿੱਚ ਆਣ ਕੇ ਉਹਨਾਂ ਨੇ ਚਿੰਗਾਰੀ ਪਾਈ ਹੈ, ਫਿਰ ਸਿੱਖੀ ਦੀ ਸਿੱਖੀ ਨੂੰ ਜਗਾਇਆ, ਸਿੱਖਾਂ ਨੂੰ ਜਗਾਇਆ ਆਣ ਕੇ ਫਿਰ ਅਤੇ 3 ਫਰਵਰੀ 1816 ਨੂੰ ਪਿੰਡ ਰਾਈਆਂ ਪਿਤਾ ਜੱਸਾ ਸਿੰਘ ਅਤੇ ਮਾਤਾ ਸਦਾ ਕੌਰ ਦੇ ਘਰ ਆਣ ਕੇ ਫਿਰ ਭਾਗ ਲਾਇਆ। ਸਾਰੇ ਪਾਸੇ ਫਿਰ ਉਹਨਾਂ ਸਮਿਆਂ ਵਿੱਚ ਖੁਸ਼ੀ ਦੀ ਲਹਿਰ ਬਣੀ ਹੈ, ਪਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਆਉਣਾ ਜਿਹੜਾ
ਉਹ ਜੇ ਇਤਿਹਾਸ ਵੇਖਿਆ ਜਾਵੇ ਤਾਂ ਇਹ ਬਹੁਤ ਚਿਰ ਪਹਿਲਾਂ ਤੋਂ ਹੀ ਇਹ ਲਿਖ ਦਿੱਤਾ ਗਿਆ ਸੀ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨਾਂ ਭਵਿੱਖਬਾਣੀਆਂ ਇਹ ਪਹਿਲਾਂ ਹੀ ਕਰ ਦਿੱਤੀਆਂ ਸਨ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਐਸੇ ਆਉਣਗੇ ਸੰਸਾਰ ਦੇ ਵਿੱਚ। ਇਸ ਗੱਲ ਦਾ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਆਣ ਕੇ ਅਜੀਤੇ ਰੰਧਾਵੇ ਨਾਲ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗੋਸ਼ਟੀ ਕਰਦਿਆਂ ਉੱਥੇ ਬਚਨ ਕੀਤਾ ਸੀ, ਬੱਚਾ ਜੀਤਿਆ ਬਾਰਵਾਂ ਜਾਮਾ ਜਿਹੜਾ ਉਹ ਆਵੇਗਾ ਬੜਾ ਨਿਆਰਾ ਹੋਵੇਗਾ, ਬੜਾ ਕੜੜਾ ਹੋਵੇਗਾ ਤੇ ਸੂਲੀ ਸ਼ਬਦ ਵਰਤੇਗਾ। ਉਹ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਹਿਲਾਂ ਹੀ ਇਹ ਭਵਿੱਖਬਾਣੀਆਂ ਕਰਤੀਆਂ ਸਨ। ਤੇ ਇੱਕ ਵਾਰੀ ਫਿਰ ਮੱਕੇ ਮਦੀਨੇ ਜਾਂਦਿਆਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਰੁਕਣ ਦੇਣ ਦੇ ਨਾਲ ਉੱਥੇ ਗੋਸ਼ਟੀ ਕੀਤੀ ਹੈ, ਉੱਥੇ ਵੀ ਆਖਿਆ ਤੇ ਬਚਨ ਨਹੀਂ ਪਾਲ ਸਕਣਗੇ ਤੇ ਬਹੁਤ ਖਾਣਗੇ ਗਮ। ਤੇ ਫਿਰ ਅੱਗੇ ਲਿਖਦੇ ਨੇ ਅੱਜ ਮੈਂ ਫਿਰ ਕਰੂੰਗਾ ਖਾਲਸਾ, ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਹਿਲਾਂ ਹੀ ਉਹ ਭਵਿੱਖਬਾਣੀਆਂ ਕਰਦੀਆਂ ਸਨ। ਤੇ ਜੇ ਹੋਰ ਥੋੜ੍ਹਾ ਪਿੱਛੇ ਚੱਲੀਏ ਤੇ ਮਹਾਰਾਜ ਰਾਮ ਚੰਦਰ ਦੇ ਵੇਲੇ ਵੀ ਉਦੋਂ ਵੀ ਇਹ ਭਵਿੱਖਬਾਣੀ ਕਰਤੀ ਗਈ ਸੀ ਵੀ ਉਹਨਾਂ ਸਮਿਆਂ ਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਉਣਗੇ। ਮਹਾਰਾਜ ਰਾਮ ਚੰਦਰ ਜਦੋਂ ਸੀਤਾ ਦੀ ਭਾਲ ਕਰਦੇ ਕਰਦੇ ਜਦੋਂ ਮਦਰਾਸ ਪਹੁੰਚੇ ਨੇ ਉੱਥੇ ਜਾ ਕੇ ਫਿਰ ਉਹਨਾਂ ਨੇ ਡੇਰਾ ਲਾਇਆ ਪੂਰੀ ਪਲਟਣ ਨੇ, ਕਿਉਂਕਿ ਅੱਗੇ ਸਮੁੰਦਰੀ ਸਾਰਾ ਰਸਤਾ ਸੀ ਉਹਨੂੰ ਪਾਰ ਕਰਨਾ ਬੜਾ ਔਖਾ ਸੀ। ਤਾਂ ਫਿਰ ਮਹਾਰਾਜ ਰਾਮ ਚੰਦਰ ਜੀ ਨੇ ਉੱਥੇ ਲਕਸ਼ਮਣ ਨੂੰ ਫਿਰ ਕਿਹਾ ਵੀ ਜਾ ਕੇ ਮਦਰਾਸ ਦੇ ਵਿੱਚੋਂ ਨਲ ਅਤੇ ਨੀਲ ਨੂੰ ਜਾ ਕੇ ਲਿਆਂਦਾ ਜਾਵੇ। ਮਹਾਰਾਜ ਰਾਮ ਚੰਦਰ ਜੀ ਦੇ ਹੁਕਮ ਅਨੁਸਾਰ ਲਕਸ਼ਮਣ ਪ੍ਰਾਤਾ ਜਿਹੜੇ ਨੇ ਉਹ ਨਲ ਅਤੇ ਨੀਲ ਨੂੰ
ਨਾਲ ਲੈ ਕੇ ਆਏ ਨੇ, ਕਿਉਂਕਿ ਮਹਾਰਾਜ ਰਾਮ ਚੰਦਰ ਜੀ ਤਰਲੋਕੀ ਦੇ ਮਾਲਕ ਸਨ, ਉਹਨਾਂ ਨੂੰ ਪਤਾ ਸੀ ਬਈ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਗੁਣ ਨੇ। ਉਹਨਾਂ ਨੂੰ ਇਹ ਪਤਾ ਸੀ ਬਈ ਅੱਗੋਂ ਜਿਹੜਾ ਸਮੁੰਦਰੀ ਰਸਤਾ ਉਹਦੇ 'ਤੇ ਪੁੱਲ ਬਣ ਕੇ ਅੱਗੇ ਜਾਇਆ ਜਾਏਗਾ, ਅਤੇ ਉਹ ਪੁੱਲ ਜਿਹੜਾ ਉਹ ਨਲ ਅਤੇ ਨੀਲ ਹੀ ਬਣ ਸਕਦੇ ਨੇ, ਕਿਉਂਕਿ ਪੁਰਾਣੀ ਇੱਕ ਸਾਖੀ ਇਤਿਹਾਸ 'ਚ ਆਉਂਦੀ ਹੈ ਬਈ ਬਚਪਨ 'ਚ ਜਦੋਂ ਇਹ ਸਮੁੰਦਰ ਦੇ ਕਿਨਾਰੇ ਆਣ ਕੇ ਖੇਡਿਆ ਕਰਦੇ ਸਨ ਨਲ ਅਤੇ ਨੀਲ, ਬਾਬੇ ਵਿਸ਼ਕਰਮ ਦੇ ਪੁੱਤਰ ਸਨ ਇਹ, ਉਹ ਸਮੁੰਦਰ ਦੇ ਕਿਨਾਰੇ ਬੈਠਿਆਂ ਬੜੇ ਉੱਥੇ ਭਗਤ ਜਿਹੜੇ ਸਨ ਰਿਸ਼ੀ ਮੁਨੀ ਉਹ ਭਗਤੀ ਕਰਿਆ ਕਰਦੇ ਸਨ, ਅਤੇ ਇਹ ਬਚਪਨ 'ਚ ਜਾ ਕੇ ਉੱਥੇ ਬੜੀਆਂ ਸ਼ਰਾਰਤਾਂ ਕਰਨੀਆਂ ਇਹਨਾਂ ਨੇ, ਜਾ ਕੇ ਉੱਥੇ ਪੱਥਰ ਕੋਈ ਟੇਮਾ ਕੋਈ ਰੇਤ ਦੇ ਗੋਲੇ ਬਣਾ ਬਣਾ ਕੇ ਅਤੇ ਸਮੁੰਦਰ ਦੇ ਵਿੱਚ ਸੁੱਟਦੇ ਸਨ, ਜਿਹਦੇ ਨਾਲ ਉਹ ਜਦੋਂ ਪੱਥਰ ਜਾ ਕੇ ਡੁੱਬਦਾ ਸੀ ਅਤੇ ਡੰਮ ਦੀ ਆਵਾਜ਼ ਹੁੰਦੀ ਸੀ, ਇਹਨਾਂ ਨੂੰ ਬੜਾ ਆਨੰਦ ਆਉਂਦਾ ਸੀ ਉਹਨਾਂ ਸਮਿਆਂ 'ਚ। ਜਦੋਂ ਇਹਨਾਂ ਨੂੰ ਆਨੰਦ ਆਉਂਦਾ ਸੀ ਅਤੇ ਰਿਸ਼ੀਆਂ ਮੁਨੀਆਂ ਦੀ ਫਿਰ ਉਹ ਭਗਤੀ ਕਰਦੇ ਸਨ, ਉਹਨਾਂ ਦੀ ਬਿਰਤੀ ਭੰਗ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ, ਉਹਨਾਂ ਫਿਰ ਜਦੋਂ ਰੋਜ਼ ਦਾ ਇਹ ਕਾਰਿਆਕ੍ਰਮ ਬਣ ਗਿਆ ਬੜੇ ਪਰੇਸ਼ਾਨ ਹੋਣ, ਪਰ ਪਤਾ ਸੀ ਬਾਬਾ ਵਿਸ਼ਕਰਮਾ ਜੀ ਦੇ ਪੁੱਤਰ ਨੇ ਕੁਛ ਕਹਿ ਨਹੀਂ ਸਨ ਸਕਦੇ, ਕਿਉਂਕਿ ਬਾਬਾ ਜੀ ਦਾ ਬੜਾ ਪ੍ਰਭਾਵ ਸੀ। ਪਰ ਇੱਕ ਦਿਨ ਜਦੋਂ ਗਲੋਂ ਪਾਣੀ ਟੱਪ ਗਿਆ ਤਾਂ ਫਿਰ ਹਾਰ ਕੇ ਉਹਨਾਂ ਰਿਸ਼ੀਆਂ ਮੁਨੀਆਂ ਨੂੰ ਉਹਨਾਂ ਨੂੰ ਫਿਰ ਰੋਕਣਾ ਹੀ ਪਿਆ, ਅਤੇ ਕੀ ਆਉਂਦੇ ਨੇ ਬਈ ਅੱਜ ਤੋਂ ਜਾਓ ਤੁਹਾਡੇ ਹੱਥ ਦਾ ਪੱਥਰ ਜਿਹੜਾ ਸੁੱਟਿਆ ਡੁੱਬੇਗਾ ਨਹੀਂ, ਇਹ ਸ਼ਰਾਪ ਦੇ ਦਿੱਤਾ ਉਹਨਾਂ ਨੇ। ਹੁਣ ਨਲ ਨੀਲ ਜਦੋਂ ਵੀ ਪੱਥਰ ਸੁੱਟਣ ਲੱਗਣ ਅਤੇ ਉਹ ਡੁੱਬੇ ਹੀ ਨਾ, ਆਵਾਜ਼ ਹੀ ਨਾ ਆਵੇ, ਇਹ ਫੁੱਲ ਮਗਰ ਤਰਨ ਲੱਗ ਪਿਆ ਉਹਨਾਂ ਸਮਿਆਂ ਦੇ ਵਿੱਚ। ਸੋ ਇਹ ਸਾਰੀਆਂ ਕਰਾਮਾਤਾਂ ਜਿਹੜੀਆਂ ਉਹਨਾਂ ਸਮਿਆਂ 'ਚ ਜਿਹੜਾ ਇਹਨਾਂ ਨੂੰ ਸ਼ਰਾਪ ਮਿਲਿਆ ਸੀ, ਮਹਾਰਾਜ ਰਾਮ ਚੰਦਰ ਜਾਣਦੇ ਸਨ ਇਹਨਾਂ ਦੇ, ਕਿਉਂਕਿ ਇਹ ਤਰਲੋਕੀ ਦੇ ਮਾਲਕ ਸਨ, ਇਹਨਾਂ ਨੇ ਉਸ ਸ਼ਰਾਪ ਨੂੰ ਫਿਰ ਵਰਦਾਨ ਦਾ ਰੂਪ ਦੇ ਦਿੱਤਾ ਉਹਨਾਂ ਸਮਿਆਂ ਦੇ ਵਿੱਚ ਆਣ ਕੇ। ਤਾਂ ਫਿਰ ਉੱਥੇ ਜਦੋਂ ਭਰਾਤਾ ਲਕਸ਼ਮਣ ਜਦੋਂ ਲੈ ਕੇ ਆਏ ਨੇ ਤਾਂ ਫਿਰ ਨਲ ਅਤੇ ਨੀਲ ਨੂੰ ਫਿਰ ਦੱਸਿਆ ਵੀ ਤੁਹਾਨੂੰ ਕਾਹਦੇ ਵਾਸਤੇ ਸੱਦਿਆ। ਉਸ ਪੁੱਲ ਨੂੰ ਬਣਾਉਣ ਵਾਸਤੇ ਸੱਦਿਆ ਸੀ, ਸਮੁੰਦਰ ਦੇ ਉੱਤੇ ਪੁੱਲ ਬਣਾਉਣਾ ਸੀ ਅਤੇ ਫਿਰ ਜਾ ਕੇ ਉਹਨਾਂ ਨੇ ਲੰਕਾ 'ਤੇ ਚੜ੍ਹਾਈ ਕਰਨੀ ਸੀ। ਇਹਨਾਂ ਨੇ ਫਿਰ ਬੜੀ ਮਿਹਨਤ ਕਰਕੇ ਬਈ ਨਾਲ ਇਹ ਵੀ ਸ਼ਬਦ ਆਖੇ ਵੀ ਤੁਹਾਡਾ ਆਸਰਾ ਬਣਿਆ ਰਹੇਗਾ ਅਤੇ ਤੁਹਾਡੇ ਕਿਰਪਾ ਦੇ ਨਾਲ ਹੀ ਇਹ ਪੁੱਲ ਬਣਨਾ। ਚਲੋ ਮਹਾਰਾਜ ਨੇ ਮਹਾਰਾਜ ਰਾਮ ਚੰਦਰ ਜੀ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਵੀ ਜਾਓ ਤੁਸੀਂ ਤਿਆਰ ਕਰੋ, ਅਤੇ ਉਹ ਜਿਸ ਤਰ੍ਹਾਂ ਪੱਥਰ ਉੱਥੇ ਰੱਖਣ ਵੱਡੇ ਵੱਡੇ ਪੱਥਰ ਚੁੱਕ ਚੁੱਕ ਕੇ ਰੱਖਣ ਉੱਪਰ ਰਾਮ ਦਾ ਨਾਮ ਲਿਖੀ ਜਾਣ ਅਤੇ ਉਹ ਪੱਥਰ ਤਰਦਾ ਰਹੇ। ਉਹ ਪੁੱਲ ਬਣ ਗਿਆ ਬੜਾ ਵਧੀਆ। ਮਹਾਰਾਜ ਰਾਮ ਚੰਦਰ ਜਦੋਂ ਪੁੱਲ ਬਣ ਗਿਆ ਅਤੇ ਨਲ ਅਤੇ ਨੀਲ ਨੇ ਆਣ ਕੇ ਇਹਨਾਂ ਨੂੰ ਮਹਾਰਾਜ ਨੂੰ ਆਖਿਆ ਵੀ ਪੁੱਲ ਬਣ ਗਿਆ ਹੁਣ ਚਲੋ ਚੱਲ ਕੇ ਉਦਘਾਟਨ ਕਰ ਲਓ। ਮਹਾਰਾਜ ਰਾਮ ਚੰਦਰ ਜਦੋਂ ਗਏ ਨੇ ਤਾਂ ਬੜੇ ਖੁਸ਼ ਹੋਏ ਨੇ, ਪੁੱਲ ਵੇਖ ਕੇ ਬੜੇ ਗਦਗਦ ਹੋਏ ਨੇ ਵੀ ਬਹੁਤ ਵਧੀਆ ਕਾਰਜ ਤੁਸੀਂ ਕਰਤਾ ਅਤੇ ਮੈਂ ਬਹੁਤ ਖੁਸ਼ ਹਾਂ ਤੁਹਾਡੇ 'ਤੇ, ਤੁਹਾਡਾ ਜੋ ਜੀ ਚਾਹੇ ਤੁਸੀਂ ਮੰਗ ਸਕਦੇ ਹੋ, ਮੰਗੋ ਕੀ ਮੰਗਦੇ ਹੋ। ਅਤੇ ਨਲ ਅਤੇ ਨੀਲ ਫਿਰ ਆਉਂਦੇ ਨੇ, ਮਹਾਰਾਜ ਜੇ ਤੁਸੀਂ ਸਾਡੀ ਇਸ ਮਿਹਨਤ 'ਤੇ ਇੰਨੇ ਖੁਸ਼ ਹੋ ਅਤੇ ਫਿਰ ਸਾਡਾ ਜੀ ਕਰਦਾ ਵੀ ਤੁਸੀਂ ਸਾਡੀ ਕੁੱਲ 'ਚ ਆਣ ਕੇ ਤੁਸੀਂ ਅਵਤਾਰ ਧਾਰੋ। ਉੱਥੇ ਮਹਾਰਾਜ ਰਾਮ ਚੰਦਰ ਜੀ ਨੇ ਖੁਸ਼ ਹੋ ਕੇ ਫਿਰ ਇਹ ਵਚਨ ਦਿੱਤਾ ਸੀ ਬਈ ਕਲਯੁੱਗ ਦੇ ਵਿੱਚ ਗੁਰੂ ਨਾਨਕ ਦੀ ਬਾਰ੍ਹਵੀਂ ਜੋਤ ਦੇ ਰੂਪ ਵਿੱਚ ਮੈਂ ਆਵਾਂਗਾ ਤੁਹਾਡੀ ਕੁੱਲ ਦੇ ਵਿੱਚ। ਤਾਂ ਫਿਰ ਉਹ ਭਵਿੱਖਬਾਣੀ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਣ ਕੇ ਫਿਰ ਉਹ ਸਿੱਧ ਕੀਤੀ ਹੈ। ਕਹਿਣ ਦਾ ਭਾਵ ਇਹਨਾਂ ਦੇ ਆਉਣ ਦਾ ਕਈ ਯੁੱਗਾਂ ਤੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਵੀ ਐਸਾ ਐਸਾ ਬਾਰਵਾਂ ਜਾਮਾ ਆਵੇਗਾ, ਬੜਾ ਨਿਰਲੰਬ ਹੋਏਗਾ, ਬੜਾ ਨਿਆਰਾ ਹੋਏਗਾ, ਬੜਾ ਕੜੜਾ ਹੋਏਗਾ ਅਤੇ ਸੂਲੀ ਸ਼ਬਦ ਵਰਤੇਗਾ। ਸੋ ਉਹ ਮਹਾਨ ਜੋਤ
ਨੂਰਾਨੀ ਚਿਹਰੇ ਨੂੰ ਲੈ ਕੇ ਜਿਹਦਾ ਪ੍ਰਤਾਪ ਜਿਹੜਾ ਝੱਲਿਆ ਨਹੀਂ ਸੀ ਜਾਂਦਾ ਉਹਨਾਂ ਸਮਿਆਂ ਵਿੱਚ, ਇੰਨਾ ਨੂਰੀ ਮੁਖੜਾ ਸੀ। ਸੰਸਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਫਿਰ ਤਾਕਤਾਂ ਲੈ ਕੇ ਆਏ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਅਤੇ ਆਣ ਕੇ ਉਹਨਾਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵਾਲਾ ਜਿਹੜਾ ਮਿਸ਼ਨ ਸੀ ਉਹ ਫਿਰ ਪੂਰਾ ਕਰਨਾ ਆਰੰਭ ਕਰਤਾ। ਕਿਉਂਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਵੇਲੇ ਵੀ ਉਹਨਾਂ ਸਮਿਆਂ ਦੇ ਵਿੱਚ ਪੰਡਤਾਂ ਦਾ ਬੜਾ ਬੋਲਬਾਲਾ ਸੀ ਅਤੇ ਸਿੱਖੀ ਦਾ ਬਹੁਤ ਬੁਰਾ ਹਾਲ ਸੀ, ਅਤੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਣ ਕੇ ਫਿਰ ਇੱਕ ਨਵੀਂ ਰੀਤ ਚਲਾਈ ਹੈ ਅਤੇ ਨਵਾਂ ਪੰਥ ਸਜਾਇਆ ਉਦੋਂ ਆਣ ਕੇ, ਅਤੇ ਜਿਹਦੇ ਨਾਲ ਪੰਡਿਤ ਜਿਹੜੇ ਸਨ ਬੜੇ ਪਰੇਸ਼ਾਨ ਹੋਏ ਸਨ। ਉਹਨਾਂ ਸਮਿਆਂ ਦੇ ਵਿੱਚ ਬੜੇ ਤਰ੍ਹਾਂ ਦੇ ਵਿਰੋਧ ਵੀ ਝੱਲਣੇ ਪਏ ਨੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਉਸੇ ਤਰ੍ਹਾਂ ਹੀ ਫਿਰ ਅੱਗੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਸਮਾਂ ਬਣਿਆ। ਇਹਨਾਂ ਦੇ ਸਮੇਂ ਵੀ ਉਹੀ ਹਾਲ ਸੀ ਬਈ ਸਿੱਖੀ ਮੁਰਝਾ ਗਈ ਹੋਈ ਸੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਹੜੀ ਬਣਾਈ ਸੀ ਆਪਣੇ ਸਮੇਂ 'ਚ, ਅਤੇ ਬ੍ਰਾਹਮਣਾਂ ਦਾ ਬੜਾ ਬੋਲਬਾਲਾ ਸੀ, ਆਪਣੀ ਮਰਜ਼ੀ ਨਾਲ ਇਹ ਸਾਰੇ ਕਾਰਜ ਕਰਾਉਂਦੇ ਸਨ ਕਿਉਂਕਿ ਇਹਨਾਂ ਦੀ ਦਾਲ ਰੋਟੀ ਚੱਲਦੀ ਸੀ ਉਹਨਾਂ ਦੇ ਨਾਲ। ਸੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਉਹ ਹੀ ਉਹਨਾਂ ਦਾ ਹੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਿਸ਼ਨ ਸੀ ਸਿੱਖੀ ਨੂੰ ਕਾਇਮ ਰੱਖਣ ਵਾਲਾ, ਸਿੱਖਾਂ ਨੂੰ ਕਾਇਮ ਰੱਖਣ ਵਾਲਾ, ਗੁਰਸਿੱਖੀ ਪ੍ਰਚਾਰ ਦਾ, ਧਰਮ ਦੇ ਪ੍ਰਸਾਰ ਦਾ, ਗਊ ਗਰੀਬ ਦੇ ਕਸ਼ਟ ਨੂੰ ਦੂਰ ਕਰਨ ਵਾਲਾ, ਮਾਨਵਤਾ ਦੇ ਭਲਾ ਕਰਨ ਵਾਲਾ, ਉਹ ਹੀ ਆਣ ਕੇ ਫਿਰ ਮਿਸ਼ਨ ਸਤਿਗੁਰੂ ਰਾਮ ਸਿੰਘ ਨੇ ਆਰੰਭ ਕੀਤਾ। ਆਰੰਭ ਕੀਤਾ ਕਈ ਤਰ੍ਹਾਂ ਦੀ ਫਿਰ ਇਹਨਾਂ ਨੇ ਨਾਲ ਕੌਤਕ ਵੀ ਕੀਤੇ ਨੇ, ਜਿੱਥੇ ਬਚਪਨ 'ਚ ਕੌਤਕ ਕਰਦੇ ਗਏ ਨੇ ਫਿਰ ਜਰਾ ਕੁ ਜਵਾਨ ਹੋਏ ਨੇ ਫਿਰ ਫੌਜ 'ਚ ਨੌਕਰੀ ਕੀਤੀ ਹੈ ਲਾਹੌਰ ਦਰਬਾਰ ਦੇ ਵਿੱਚ ਕੁੰਵਰ ਨੌਂ ਨਿਹਾਲ ਸਿੰਘ ਪਲਟਨ 'ਚ ਇਹਨਾਂ ਨੇ ਨੌਕਰੀ ਕੀਤੀ, 8 ਸਾਲ ਲਗਭਗ ਉੱਥੇ ਨੌਕਰੀ ਕੀਤੀ ਹੈ ਫੌਜ ਦੀ। 1837 ਈਸਵੀ ਤੋਂ ਲੈ ਕੇ ਅਤੇ 1845 ਈਸਵੀ ਤੱਕ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਲਗਭਗ 8 ਸਾਲ ਇਤਿਹਾਸ 'ਚ ਲਿਖਿਆ ਵੀ ਨੌਕਰੀ ਕੀਤੀ ਹੈ। ਇਸ ਦੌਰਾਨ ਫਿਰ ਇਹਨਾਂ ਨੂੰ ਹਜ਼ਰੋਂ ਜਾਣਾ ਪਿਆ ਅਤੇ ਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਤੋਂ, ਉਹ ਜਿਹੜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨਾਂ ਨੂੰ ਗੁਰਤਾ ਵਾਲੀ ਅਮਾਨਤ ਦਿੱਤੀ ਸੀ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਦਰਸ਼ਨ ਕਰਨ ਗਏ ਨੇ ਹਜ਼ਰੋਂ, ਤਾਂ ਫਿਰ ਸਤਿਗੁਰੂ ਬਾਲਕ ਸਿੰਘ ਜੀ ਉੱਠ ਕੇ ਫਿਰ ਆਖਿਆ ਠਾਕੁਰ ਜੀ ਆਓ ਤੁਹਾਡਾ ਹੀ ਅਸੀਂ ਇੰਤਜ਼ਾਰ ਕਰਨ ਡਏ ਸਨ। ਉਹ ਜਿਹੜੀ ਗੁਰਤਾ ਵਾਲੀ ਅਮਾਨਤ ਦੇ ਉਹ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਫਿਰ ਇਹਨਾਂ ਨੂੰ ਸੌਂਪੀ ਹੈ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੂੰ, ਨਾਲੇ ਫਿਰ ਨਾਮ ਦਾ ਗੱਫਾ ਦਿੱਤਾ ਬਈ ਇਹਨੂੰ ਗੁਪਤ ਹੀ ਵਰਤਣਾ ਹੈ, ਕੰਨ 'ਚ ਹੀ ਦੇਣਾ, ਜਿਹੜਾ ਗੁਪਤ ਨਹੀਂ ਰੱਖੇਗਾ ਉਹ ਨਿਹਫਲ ਜਾਏਗਾ। ਅਤੇ ਪੂਰੀ ਮਰਿਆਦਾ ਉਹਨਾਂ ਨੂੰ ਦੱਸੀ ਅਤੇ ਉਹ ਗੁਰਤਾ ਦੀ ਅਮਾਨਤ ਲੈ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਏ ਨੇ ਵਾਪਸ। ਥੋੜ੍ਹਾ ਚਿਰ ਇਹਨਾਂ ਨੇ ਫਿਰ ਫੌਜ ਦੀ ਨੌਕਰੀ ਕੀਤੀ ਹੈ, ਤਾਂ ਫਿਰ ਮੁਦਕੀ ਦੀ ਜੰਗ ਉਹਨਾਂ ਸਮਿਆਂ ਵਿੱਚ ਆ ਗਈ ਹੈ 1845 ਦੇ ਵਿੱਚ। ਤਾਂ ਫਿਰ ਫੌਜ ਦਾ ਜਿਹੜਾ ਕਮਾਂਡਰ ਸੀ ਸੂਬੇਦਾਰ ਕਾਹਨ ਸਿੰਘ, ਉਹਨਾਂ ਸੋਚਿਆ ਵੀ ਚਲੋ ਮੁਦਕੀ ਦੀ ਜੰਗ ਲੜਨ ਜਾਣਾ ਹੈ ਅਤੇ ਮਸਤਾਨਾ ਇਹਨਾਂ ਨੂੰ ਆਖਿਆ ਜਾਂਦਾ ਸੀ ਕਿਉਂਕਿ ਭਜਨ ਬੰਦਗੀ ਵਾਲੀ ਬਿਰਤੀ ਸੀ ਸ਼ੁਰੂ ਤੋਂ ਇਹਨਾਂ ਨੂੰ ਗੁੜਤੀ ਮਾਤਾ ਨੇ ਇਸੇ ਤਰ੍ਹਾਂ ਦੀ ਦਿੱਤੀ ਹੋਈ ਸੀ। ਸਤਿਗੁਰੂ ਜੀ ਜਿੱਥੇ ਵੀ ਜਾਂਦੇ ਸਨ ਨਾਮ ਦੇ ਨਾਲ ਸਭ ਨੂੰ ਜੋੜਦੇ ਸਨ, ਗੁਰਬਾਣੀ ਦੇ ਨਾਲ ਜੋੜਦੇ ਸਨ। ਕਈ ਇਹਨਾਂ ਨੇ ਵੀ ਮਰਿਆਦਾ ਜਿਹੜੀਆਂ ਉਹ ਨਵੀਆਂ ਬਣਾਈਆਂ ਉਹਨਾਂ ਸਮਿਆਂ 'ਚ। ਜੇ ਫੌਜ ਦੀ ਨੌਕਰੀ 'ਚ ਆਏ ਨੇ ਤਾਂ ਇੱਥੇ ਵੀ ਆਪਣੇ ਸਹਿਪਾਠੀਆਂ ਨੂੰ ਸਾਥੀਆਂ ਨੂੰ ਨਾਮ ਦਾ ਦਾਨ ਦਿੱਤਾ, ਗੁਰਬਾਣੀ ਦੇ ਨਾਲ ਜੋੜਿਆ ਅਤੇ ਸਾਰਿਆਂ ਨੂੰ ਭਗਤ ਬਣਾ ਕੇ ਰੱਖ ਦਿੱਤਾ। ਉਹ ਜਿਹੜੀ ਪਲਟਣ ਸੀ ਉਹ ਭਗਤਾਂ ਦੇ ਨਾਂ ਤੋਂ ਮਸ਼ਹੂਰ ਹੋ ਗਈ ਹੈ। ਤੋ ਇਹਨਾਂ ਨੂੰ ਮਸਤਾਨਾ ਆਖਿਆ ਜਾਂਦਾ ਹੁੰਦਾ ਸੀ। ਪਲਟਣ ਨੇ ਆਣ ਕੇ ਆਖਿਆ ਵੀ ਮੁਦਕੀ ਦੀ ਜੰਗ 'ਤੇ ਜਾਣਾ ਅਤੇ ਮਸਤਾਨਾ ਜੀ ਤੁਸੀਂ ਅਰਦਾਸ ਕਰੋ। ਪਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਖਿਆ ਬਈ ਅਰਦਾਸ ਨਹੀਂ ਕਰਨੀ, ਹੁਣ ਇਹ ਜਿੱਤ ਨਹੀਂ ਹੋ ਸਕਦੀ ਖਾਲਸੇ ਦੀ।
ਖਾਲਸਾ ਮਲੇਸ਼ ਹੋਈ ਜਾਣ ਡਿਆ, ਇਹਦੀ ਜਿੱਤ ਨਹੀਂ ਹੋ ਸਕਦੀ ਤੇ ਸੱਚੇ ਪਾਤਸ਼ਾਹ ਅਰਦਾਸ ਨਹੀਂ ਕੀਤੀ। ਹਰੀ ਕੇ ਪੱਟਣ ਆਉਂਦਿਆਂ ਸਤਲੁਜ 'ਚ ਫਿਰ ਇਹਨਾਂ ਨੇ ਬੰਦੂਕ ਸੁੱਟ ਦਿੱਤੀ ਹੈ। ਆਖਿਆ ਵੀ ਅੱਜ ਅਸਾਂ ਸੁੱਟੀਏ ਤੁਹਾਨੂੰ ਕੱਲ੍ਹ ਸੁੱਟਣੀ ਹੀ ਪੈਣੀ ਹੈ, ਜਿੱਤ ਨਹੀਂ ਸਕੋਗੇ। ਉਸੇ ਤਰ੍ਹਾਂ ਹੀ ਹੋਇਆ, ਉੱਧਰੋਂ ਉਹ ਜਿੱਤ ਨਹੀਂ ਪਾਏ, ਇੱਧਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਣ ਕੇ ਭੈਣੀ ਸਾਹਿਬ ਆਣ ਕੇ ਫਿਰ ਅਕਾਲ ਪੂੰਗੇ ਜਿਹਨਾਂ 20 ਸਾਲ ਤਪ ਕੀਤਾ, ਤਪ ਕਰਕੇ ਤਾਂ ਫਿਰ ਇੱਕ ਦਿਨ ਆਕਾਸ਼ਵਾਣੀ ਹੋਈ, ਉਹ ਬੋਲਾ ਆਇਆ ਆਕਾਸ਼ ਤੋਂ, ਭਾਈ ਜੋ ਆਕਾਸ਼ਵਾਣੀ ਖਾਸ ਜੋ ਮਹਾਨੀਤਾਏ ਦਿਓ ਨਾਮ ਜੀਵਨ ਕੋ ਸੀਖ ਭੋਗਦਾਇਕੇ। ਦਸਮ ਗੁਰੂ ਦੀ ਜਾ ਕੇ ਜਿਹੜੀ ਰਸਮ ਹੈ ਉਹ ਜਾ ਕੇ ਤੁਸੀਂ ਪੂਰੀ ਕਰੋ। ਸੰਸਾਰ ਦੇ ਵਿੱਚ ਇੱਥੇ ਨਹੀਂ ਬੈਠੇ ਰਹਿਣਾ, ਬਥੇਰਾ ਨਾਮ ਜਪ ਲਿਆ ਇੱਥੇ ਬਹਿ ਕੇ ਅਤੇ ਜਾ ਕੇ ਫਿਰ ਉਹ ਜਿਹੜਾ ਬੋਲਾ ਆਇਆ ਉਹਦੇ ਅਨੁਸਾਰ ਸਤਿਗੁਰਾਂ ਨੇ ਫਿਰ ਸੰਸਾਰ ਦੇ ਵਿੱਚ ਜਗ੍ਹਾ ਜਗ੍ਹਾ ਫਿਰ ਉਹ ਨਾਮ ਦਾ ਛੱਟਾ ਦੇਣਾ ਸ਼ੁਰੂ ਕੀਤਾ, ਗੁਰਬਾਣੀ ਦਾ ਛੱਟਾ ਦੇਣਾ ਸ਼ੁਰੂ ਕੀਤਾ ਅਤੇ ਪੰਥ ਜਿਹੜਾ ਖਾਲਸਾ ਸੀ ਉਹ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਜ ਕੇ ਹੀ ਗਏ ਸਨ, ਪਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹਦੇ ਵਿੱਚ ਹੋਰ ਵਾਧਾ ਪਾਇਆ। 1857 12 ਅਪ੍ਰੈਲ ਵਾਲੇ ਦਿਨ ਇਹਨਾਂ ਨੇ ਫਿਰ ਬੜਾ ਵੱਡਾ ਇਕੱਠ ਕੀਤਾ ਅਤੇ ਉੱਥੇ ਫਿਰ ਸੰਤ ਖਾਲਸੇ ਦੀ ਸਿਰਜਣਾ ਕਰਤੀ ਹੈ। ਆਉਂਦੇ ਸਨ ਕਹਿੰਦੇ ਸਨ ਅੱਜ ਕੱਲ ਯੁੱਗ ਮੈਂ ਸਤ ਯੁੱਗ ਵਰਤਾਓ ਤਬੀ ਪਾਰਵਾ ਬਸ ਨਹਾਓ, ਕੱਲ ਯੁੱਗ ਮੈਂ ਸਤ ਯੁੱਗ ਵਰਤਾਓ ਤਬੀ ਪਾਰਵਾ ਬਸ ਨਹਾਓ, ਕੱਲ ਯੁੱਗ ਮੈਂ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਇਹ ਭਵਿਸ਼ਵਾਣੀ ਕਰਤੀਆਂ ਸਨ। ਗੁਰੰਡਨਾਮੇ 'ਚ ਉਹਨਾਂ ਨੇ ਐਸੀ ਕਈ ਨਿਸ਼ਾਨੀਆਂ ਦੱਸੀਆਂ ਨੇ ਵੀ 12ਵਾਂ ਜਾਮਾ ਉਹ ਜਿਹੜਾ ਉਹ ਮੈਂ ਹੀ ਧਾਰ ਕੇ ਆਵਾਂਗਾ। ਦੁਆ ਦਸ ਪੁਰਖ ਹੈ ਆਦਿ ਸੇ ਸਭਨ ਕੇ ਸਿਰ ਮੋਰ, ਸ਼ਕਤ ਅਨੰਤੀ ਆਏ ਹੈ ਆਦਿ ਹੈ ਨਹੀਂ ਹੋਰ। ਕਈ ਨਿਸ਼ਾਨੀਆਂ ਮਿਲਦੀਆਂ ਨੇ ਉਹਨਾਂ ਸਮਿਆਂ ਦੀਆਂ। ਤੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹ ਆਕਾਸ਼ਵਾਣੀ ਜਦੋਂ ਹੋਈ ਤਾਂ ਫਿਰ ਉਹਦੇ ਬੋਲੇ ਦੇ ਅਨੁਸਾਰ ਸੰਸਾਰ ਦੇ ਵਿੱਚ ਉਹ ਨਾਮ ਦਾ ਛੱਡਾ ਉਹ ਗੁਰਬਾਣੀ ਦੇ ਨਾਲ ਸਿੱਖਾਂ ਨੂੰ ਜੋੜਨਾ ਸ਼ੁਰੂ ਕਰਦਾ। ਫਿਰ ਨਵੀਆਂ ਨਵੀਆਂ ਮਰਿਆਦਾ ਵੀ ਨਾਲ ਬਣਾਉਣੀਆਂ ਸ਼ੁਰੂ ਕਰਤੀਆਂ। ਇੱਕ ਪਾਸੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਭਾਈ ਰਾਏ ਸਿੰਘ ਨੂੰ ਹਜ਼ੂਰ ਸਾਹਿਬ ਭੇਜ ਕੇ ਅਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਾਲੀ ਉਹ ਮਰਿਆਦਾ ਜਿਹੜੀ ਉਹਨੂੰ ਪ੍ਰਚਲਿਤ ਕੀਤਾ। ਉਹਦੇ ਨਾਲ ਹੋਰ ਜਿਹੜੇ ਵੀ ਇਹਨਾਂ ਨੇ ਜਿਸ ਤਰ੍ਹਾਂ ਉਹਨਾਂ ਪੰਥ ਖਾਲਸਾ ਬਣਾਇਆ ਸੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਫਿਰ ਸੰਤ ਖਾਲਸਾ ਬਣਾਇਆ, ਐਸੀਆਂ ਐਸੀਆਂ ਨਾਲ ਮਰਿਆਦਾ ਫਿਰ ਇਹਨਾਂ ਨੇ ਬਣਾਉਣੀਆਂ ਸ਼ੁਰੂ ਕਰਤੀਆਂ। ਫਿਰ 1 ਜੂਨ 1863 ਈਸਵੀ ਦੇ ਵਿੱਚ ਸਤਿਗੁਰਾਂ ਸੋਚਿਆ ਵੀ ਹੁਣ ਦੇਸ਼ ਨੂੰ ਕਿਸ ਤਰ੍ਹਾਂ ਸੁਧਾਰਿਆ ਜਾਵੇ, ਕਿਉਂਕਿ ਜਦੋਂ ਦੇ ਵੀ ਸੱਚੇ ਪਾਤਸ਼ਾਹ ਇਤਿਹਾਸ ਇਸ ਗੱਲ ਦਾ ਜ਼ਿਕਰ ਹੁੰਦਾ ਵੀ ਜਦੋਂ ਵੀ ਫੌਜ ਦੀ ਨੌਕਰੀ ਛੱਡ ਕੇ ਆਏ ਸਨ ਤਾਂ ਹਮੇਸ਼ਾ ਇਹ ਹੀ ਸੋਚਦੇ ਰਹਿੰਦੇ ਸਨ ਵੀ ਮਨੁੱਖ ਦਾ ਕਿਸ ਤਰ੍ਹਾਂ ਭਲਾ ਹੋਵੇ, ਦੇਸ਼ ਦਾ ਕਿਸ ਤਰ੍ਹਾਂ ਭਲਾ ਹੋਵੇ ਜਿਹਦੇ ਨਾਲ ਸਾਰਾ ਸੰਸਾਰ ਸੁਖੀ ਹੋ ਜਾਵੇ। ਸੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਸੇ ਤਰ੍ਹਾਂ ਉਸੇ ਮਿਸ਼ਨ ਨੂੰ ਵੱਧਦੇ ਵੱਧਦੇ ਫਿਰ ਅੱਗੇ ਆਣ ਕੇ ਫਿਰ ਉਹਨਾਂ ਨੇ 1 ਜੂਨ 1863 ਈਸਵੀ ਦੇ ਵਿੱਚ ਮਾਈਆਂ ਨੂੰ ਫਿਰ ਉੱਥੇ ਅੰਮ੍ਰਿਤ ਛਕਾਇਆ ਲੁਧਿਆਣੇ ਦੇ ਕੋਲ ਸਿਆਲ ਪਿੰਡ ਦੇ ਵਿੱਚ। ਫਿਰ 3 ਜੂਨ 1863 ਦੇ ਵਿੱਚ ਸਤਿਗੁਰਾਂ ਫਿਰ
ਖੋਟੇ ਪਿੰਡ ਵਿੱਚ ਉਹ ਫਿਰ ਆਨੰਦ ਮਰਿਆਦਾ ਬਣ ਆਪਣੀ ਫਿਰ ਨਵੀਂ ਇਹਨਾਂ ਸ਼ੁਰੂ ਕੀਤੀ ਹੈ। ਉਹਨਾਂ ਸਮਿਆਂ ਦੇ ਵਿੱਚ ਬ੍ਰਾਹਮਣ ਦਾ ਬਹੁਤ ਜ਼ੋਰ ਸੀ। ਮਾੜਾ ਆਦਮੀ ਜਿਹੜਾ ਗਰੀਬ ਆਦਮੀ ਉਹ ਕੋਈ ਰਸਮ ਨਹੀਂ ਸੀ ਕਰ ਸਕਦਾ ਖੁਸ਼ੀ ਦੀ, ਕੋਈ ਲੜਕੀ ਦਾ ਵਿਆਹ ਨਹੀਂ ਸੀ ਕਰ ਸਕਦਾ ਉਹਨਾਂ ਸਮਿਆਂ ਦੇ ਵਿੱਚ। ਆਪਣੀਆਂ ਮਨਮਰਜ਼ੀਆਂ ਇਹ ਲੋਕ ਬ੍ਰਾਹਮਣ ਕਰਦੇ ਸਨ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਦੇ ਸੱਚੇ ਪਾਤਸ਼ਾਹ ਉਹਨਾਂ ਵੇਲੇ ਪੰਡਤਾਂ ਦਾ ਬੜਾ ਜ਼ੋਰ ਸੀ, ਇਹਨਾਂ ਦੇ ਵੇਲੇ ਵੀ ਬੜਾ ਉਹ ਇਸੇ ਤਰ੍ਹਾਂ ਦਾ ਜ਼ੋਰ ਰਿਹਾ ਬ੍ਰਾਹਮਣਾਂ ਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੇਖਿਆ ਵੀ ਲੁਕਾਈ ਨੂੰ ਹੁਣ ਕਿਸ ਤਰ੍ਹਾਂ ਸੁੱਖ ਮਿਲ ਸਕਦਾ। ਇਹਨਾਂ ਨੇ ਫਿਰ ਆਪਣੀ ਆਨੰਦ ਮਰਿਆਦਾ ਜਿਹੜੀ ਉਹ ਆਪਣੀ ਗੁਰਬਾਣੀ ਨੂੰ ਆਧਾਰ ਬਣਾ ਕੇ ਅਤੇ ਫਿਰ ਇਹਨਾਂ ਨੇ ਬਣਾਈ ਹੈ, ਨਵੀਂ ਰੀਤ ਸ਼ੁਰੂ ਕਰਾਈ ਹੈ ਪਿੰਡ ਖੋਟੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਉੱਥੇ ਸੱਚੇ ਪਾਤਸ਼ਾਹ ਫਿਰ ਇਸ ਮਰਿਆਦਾ ਨੂੰ ਸ਼ੁਰੂ ਕਰਦਿਆਂ ਹੋਇਆ 6 ਲੜਕੇ ਲੜਕੀਆਂ ਦੇ ਉੱਥੇ ਫਿਰ ਆਨੰਦ ਕਾਰਜ ਕੀਤੇ ਸਨ। ਜਦੋਂ ਇਹ ਮਰਿਆਦਾ ਬਣਾਈ ਤਾਂ ਪੰਡਤਾਂ ਨੂੰ ਬ੍ਰਾਹਮਣਾਂ ਨੂੰ ਫਿਰ ਬੜਾ ਫਿਰ ਮੁਸੀਬਤ ਪੈ ਗਈ, ਹਾਹਾਕਾਰ ਹੋ ਗਈ ਬਈ ਇਹ ਸਿੱਖਾਂ ਦੇ ਗੁਰੂ ਨੇ ਆਣ ਕੇ ਆਪਣੀਆਂ ਨਵੀਆਂ ਨਵੀਆਂ ਮਰਿਆਦਾ ਬਣਾ ਕੇ ਅਤੇ ਸਾਡੀ ਰੋਜ਼ੀ ਰੋਟੀ 'ਤੇ ਲੱਤ ਮਾਰਨ ਡਿਆ ਏ। ਅਸੀਂ ਸਾਡੇ ਯੁੱਗਾਂ ਤੋਂ ਇਹ ਚੱਲਦੀ ਆ ਰਹੀ ਏ, ਪਿਤਾਵਾਂ ਕੋਲੋਂ ਦਾਦਿਆਂ ਕੋਲੋਂ ਵਿਰਾਸਤ 'ਚ ਸਾਨੂੰ ਇਹ ਮਰਿਆਦਾ ਜਿਹੜੀ ਚੱਲਦੀ ਆਈ ਏ ਅਤੇ ਉਹਨੂੰ ਅਸੀਂ ਮਨਾ ਰਹੇ ਹਾਂ, ਉਹਨੂੰ ਅਪਣਾ ਰਹੇ ਹਾਂ। ਪਰ ਇਹਨਾਂ ਨੇ ਆਣ ਕੇ ਇੱਕ ਨਵੀਂ ਰੀਤ ਚਲਾ ਦਿੱਤੀ ਏ। ਇਹਨਾਂ ਨੇ ਇੱਕ ਵਾਰੀ ਜਾ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕੋਲੋਂ ਉਦੋਂ ਜਦੋਂ ਆਨੰਦ ਮਰਿਆਦਾ ਸੱਚੇ ਪਾਤਸ਼ਾਹ ਚਲਾਈ ਅਤੇ ਇਹ ਬ੍ਰਾਹਮਣ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚ ਗਏ। ਪਹੁੰਚ ਕੇ ਅਤੇ ਫਿਰ ਕਈ ਤਰ੍ਹਾਂ ਦਾ ਉੱਥੇ ਗੱਲਬਾਤ ਹੋਈ ਹੈ ਬਈ ਤੁਸੀਂ ਇਹ ਬੰਦ ਕਰ ਦਿਓ ਮਰਿਆਦਾ, ਇਹਦਾ ਸਾਨੂੰ ਹੱਕ ਦਿੱਤਾ ਹੈ, ਉੱਚੀ ਕੁੱਲ ਹੋਣ ਦੇ ਨਾਤੇ ਇਹਦਾ ਸਾਡਾ ਫਰਜ਼ ਹੈ ਇਹ ਮਰਿਆਦਾ ਕਰਾਉਣ ਦਾ। ਸਤਿਗੁਰਾਂ ਬੜਾ ਉਹਨਾਂ ਨੂੰ ਸਮਝਾਇਆ ਪਰ ਨਹੀਂ ਸਮਝੇ। ਅਖੀਰ ਬ੍ਰਾਹਮਣ ਕਹਿੰਦੇ ਵੀ ਜੇ ਤੁਸਾਂ ਨਾਣਾ ਸਾਡੀ ਗੱਲ ਮੰਨੀ ਤਾਂ ਅਸੀਂ ਇੱਥੇ ਤੁਹਾਡੇ ਸਾਹਮਣੇ ਹੀ ਸੜ ਕੇ ਸੁਆਹ ਹੋ ਜਾਣਾ ਅਤੇ ਇਹ ਸਾਰਾ ਪਾਪ ਜਿਹੜਾ ਉਹ ਤੁਹਾਨੂੰ ਲੱਗਣਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਬੜਾ ਸਮਝਾਇਆ ਉਹਨਾਂ ਸਮਿਆਂ ਦੇ ਵਿੱਚ ਬਈ ਤੁਸੀਂ ਮੰਨ ਜਾਓ, ਸਾਡਾ ਜਿਹੜਾ ਉਹ ਗੁਰਬਾਣੀ ਦਾ ਆਧਾਰ ਹੈ, ਗੁਰਸਿੱਖ ਦਾ ਆਧਾਰ ਹੀ ਗੁਰਬਾਣੀ ਦੇ ਨਾਲ ਚੱਲਦਾ ਅਤੇ ਅਸੀਂ ਉਸ ਨੂੰ ਨਾਲ ਲੈ ਕੇ ਇਹ ਰੀਤ ਬਣਾਈਏ, ਤੁਹਾਨੂੰ ਅਸੀਂ ਕੁਛ ਨਹੀਂ ਆਉਂਦੇ, ਤੁਸੀਂ ਜਿਵੇਂ ਮਰਜ਼ੀ ਕਰੀ ਜਾਓ। ਪਰ ਉਹਨਾਂ ਬ੍ਰਾਹਮਣਾਂ ਨੂੰ ਲੱਗਾ ਵੀ ਜਿਵੇਂ ਸਾਡੀ ਇਹ ਰੋਜ਼ੀ ਰੋਟੀ 'ਤੇ ਲੱਤ ਮਾਰਨ ਡਿਆ ਇਹ ਗੁਰੂ ਜਿਹੜਾ। ਸਤਿਗੁਰਾਂ ਉੱਥੇ ਲਲਕਾਰਾ ਮਾਰਿਆ ਬਈ ਆਓ, ਕਿਹੜਾ ਸਭ ਤੋਂ ਪਹਿਲਾਂ ਸੜਨਾ ਚਾਹੁੰਦਾ, ਅਸੀਂ ਇਸੇ ਪਵਿੱਤਰ ਹੋਮ ਸਮੱਗਰੀ ਨਾਲ ਤੁਹਾਨੂੰ ਉਹਦੇ ਵਿੱਚ ਭਸਮ ਕਰਾਂਗੇ। ਕੋਈ ਨਹੀਂ ਆਇਆ ਅੱਗੇ, ਸਭ ਭੱਜ ਗਏ ਜਿੰਨੇ ਵੀ ਉੱਥੇ ਗਰਮ ਹੋਣ ਡੇ ਹਨ ਸਤਿਗੁਰਾਂ ਦੇ ਨਾਲ। ਅਤੇ ਸਤਿਗੁਰਾਂ ਉਹ ਫਿਰ ਆਨੰਦ ਮਰਿਆਦਾ ਬੜੀ ਖੁਸ਼ੀ ਖੁਸ਼ੀ ਨਾਲ ਉਹ 6 ਆਨੰਦ ਕਾਰਜ ਕੀਤੇ ਨੇ ਉਹਨਾਂ ਸਮਿਆਂ 'ਚ। ਇਹ ਜਿਹੜੇ ਬ੍ਰਾਹਮਣ ਸਨ ਜਿੱਥੇ ਉੱਥੇ ਸਤਿਗੁਰ ਦਾ ਜਸ ਜਿਹੜਾ ਜਗ੍ਹਾ ਜਗ੍ਹਾ ਦੁਨੀਆਂ ਦੇ ਵਿੱਚ ਫੈਲਣ ਡਿਆ ਸੀ, ਜਗ੍ਹਾ ਜਗ੍ਹਾ ਕੀਰਤੀ ਹੋਣ ਡਈ ਸੀ, ਪੰਥ ਦਾ ਪ੍ਰਸਾਰ ਹੋਣ ਡਿਆ ਸੀ, ਨਾਮਧਾਰੀ ਸਜਾਏ ਜਾਣ ਡਏ ਸਨ, ਅੰਮ੍ਰਿਤ ਛਕਾ ਕੇ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਸੀ ਸਿੱਖਾਂ ਨੂੰ, ਉੱਥੇ ਇਹ ਪੰਡਿਤ ਲੋਕ ਬੜੇ ਪਰੇਸ਼ਾਨ ਸਨ। ਇਹਨਾਂ ਨੇ ਬਾਘਾ ਪੁਰਾਣਾ ਉੱਥੇ ਜ਼ਿਲ੍ਹਾ ਫਿਰੋਜ਼ ਸ਼ਾਹ ਵਿੱਚ ਜਾ ਕੇ ਥਾਣੇ 'ਚ ਰਿਪੋਰਟ ਕਰਤੀ। ਰਿਪੋਰਟ ਕਰ ਦਿੱਤੀ ਅਤੇ ਹਾਜ਼ਰੀ ਇਹਨਾਂ ਦੀ ਲੱਗਣੀ ਫਿਰ ਸ਼ੁਰੂ ਹੋ ਗਈ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ। ਥਾਣੇ ਨੇ ਉਹ ਥਾਣੇਦਾਰ ਨੇ ਉਹ ਰਿਪੋਰਟ ਜਿਹੜੀ ਹੈ ਉਹ ਡਿਪਟੀ ਕਮਿਸ਼ਨਰ ਨੂੰ ਭੇਜਤੀ ਅਤੇ ਡਿਪਟੀ ਕਮਿਸ਼ਨਰ ਨੇ ਫਿਰ ਲਾਡ ਸਾਹਿਬ ਨੂੰ ਭੇਜਤੀ ਹੈ। ਲਾਡ ਸਾਹਿਬ ਦੇ ਹੁਕਮ ਨਾਲ ਫਿਰ ਡਿਪਟੀ ਕਮਿਸ਼ਨਰ ਫਿਰ ਉੱਥੇ ਉਹਨਾਂ ਸਮਿਆਂ ਦੇ ਵਿੱਚ ਪਿੰਡ ਖੋਟੇ ਵਿੱਚ ਹੀ ਆਇਆ ਉਹ ਜਿੱਥੇ ਆਨੰਦ ਮਰਿਆਦਾ ਨਵੀਂ ਬਣਾਈ ਸੀ ਸਤਿਗੁਰਾਂ ਨੇ। ਆਣ ਕੇ ਅਤੇ ਫਿਰ ਉਹਨਾਂ ਨੇ ਬੜਾ ਸਮਝਾਇਆ ਇਹਨਾਂ ਨੂੰ, ਪਰ ਸਤਿਗੁਰੂ ਜੀ ਆਉਂਦੇ ਨੇ ਇਹ ਸਾਡੀ ਆਪਣੀ ਮਰਿਆਦਾ, ਇਹਨੂੰ ਅਸਾਂ ਹੀ ਚਲਾਉਣਾ ਹੈ,
ਚਲੋ ਜੀ ਉਹ ਇਹਨਾਂ 'ਤੇ ਮੁਕੱਦਮਾ ਕਰਨਾ ਸ਼ੁਰੂ ਕਰਤਾ। ਉਹ ਬ੍ਰਾਹਮਣਾਂ ਨੇ ਮੁਕੱਦਮਾ ਕਰਤਾ, ਪਰ ਉਹ ਮੁਕੱਦਮੇ ਦਾ ਜਿਹੜਾ ਸਾਰਾ ਫੈਸਲਾ ਸਤਿਗੁਰਾਂ ਦੇ ਹੱਕ 'ਚ ਹੋ ਗਿਆ। ਨਵੀਂ ਆਨੰਦ ਮਰਿਆਦਾ ਉੱਥੋਂ ਸ਼ੁਰੂ ਹੋ ਗਈ ਹੈ। ਉਸੇ ਰੀਤ ਨੂੰ ਫਿਰ ਅੱਗੇ ਚਲਾਉਂਦਿਆਂ ਚਲਾਉਂਦਿਆਂ ਅੱਜ ਤੱਕ ਉਹ ਆਨੰਦ ਮਰਿਆਦਾ ਚੱਲਦੀ ਆ ਰਹੀ ਹੈ। ਪੰਡਿਤ ਫਿਰ ਉੱਥੇ ਆਰਾਮ ਨਾਲ ਕਿੱਥੇ ਬੈਠਣ ਵਾਲੇ ਸਨ, ਉਹਨਾਂ ਨੇ ਜ਼ੋਰ ਪਾਇਆ ਬਈ ਇਹ ਸਾਡੀ ਰੋਜ਼ੀ ਰੋਟੀ ਦਾ ਸਵਾਲ ਹੈ, ਇਸ ਗੁਰੂ ਨੂੰ ਇਸ ਗੱਲੋਂ ਬੰਦ ਕੀਤਾ ਜਾਵੇ। ਸਤਿਗੁਰਾਂ ਨੂੰ ਫਿਰ ਡਿਪਟੀ ਕਮਿਸ਼ਨਰ ਨੇ ਕਈ ਤਰ੍ਹਾਂ ਦੀਆਂ ਉਹਨਾਂ ਨੇ ਫਿਰ ਬੰਦਿਸ਼ਾਂ ਲਾਈਆਂ ਨੇ ਬਈ ਤੁਸੀਂ ਸਾਡੇ ਹੁਕਮ ਤੋਂ ਬਿਨਾਂ ਕੋਈ ਵੀ ਇੱਥੇ ਜ਼ਿਲ੍ਹੇ ਦੇ ਵਿੱਚ ਕੋਈ ਕਾਰਜ ਨਹੀਂ ਕਰ ਸਕੋਗੇ। ਅਤੇ ਕਰਦੇ ਕਰਦੇ ਸਮਾਂ ਬਣ ਗਿਆ, ਸਤਿਗੁਰਾਂ ਨੂੰ ਫਿਰ ਭੈਣੀ ਸਾਹਿਬ ਲਾਏ ਨੇ, ਅੰਦਰ ਨਜ਼ਰਬੰਦ ਕਰ ਦਿੱਤਾ ਉਹਨਾਂ ਸਮਿਆਂ ਦੇ ਵਿੱਚ। ਮੈਂ ਸਮੇਂ ਦੇ ਨਾਲ ਥੋੜ੍ਹਾ ਥੋੜ੍ਹਾ ਆਪ ਜੀ ਨੂੰ ਸ਼ੋਰਟਕੱਟ 'ਚ ਦੱਸਣਾ ਬਈ ਕਿਸ ਤਰ੍ਹਾਂ ਦਾ ਸਮਾਂ ਸੀ ਉੱਥੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਨਜ਼ਰਬੰਦ ਕੀਤਾ ਗਿਆ ਉਹਨਾਂ ਸਮਿਆਂ ਦੇ ਵਿੱਚ। ਤਾਂ ਫਿਰ ਸਤਿਗੁਰਾਂ ਵੇਖਿਆ ਵੀ ਹੁਣ ਇਹ ਅੰਗਰੇਜ਼ੀ ਹਕੂਮਤ ਜਿਹੜੀ ਹੈ ਉਹ ਹੁਣ ਹਿੱਲ ਗਈ ਹੈ। ਤਾਂ ਸਤਿਗੁਰਾਂ ਫਿਰ ਜਿੱਥੇ ਉਹਨਾਂ ਨੇ ਸਖਤੀ ਕੀਤੀ, ਸਤਿਗੁਰਾਂ ਵੀ ਫਿਰ ਸਖਤੀ ਕਰਨੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਵੀ ਤਰ੍ਹਾਂ ਤਰ੍ਹਾਂ ਦਾ ਫਿਰ ਬਾਈਕਾਟ ਉੱਥੇ ਕਰਨਾ ਸ਼ੁਰੂ ਕਰਤਾ। ਬਾਲ ਵਿਵਾਹ ਦਾ ਬਾਈਕਾਟ ਕੀਤਾ, ਕੁੜੀਆਂ ਨੂੰ ਵੇਚਣ ਦਾ ਬਾਈਕਾਟ ਕੀਤਾ, ਜਿੰਨੇ ਵੀ ਅੰਗਰੇਜ਼ ਸਰਕਾਰ ਦੇ ਬਣਾਏ ਹੋਏ ਸਾਧਨ ਸਨ ਇਹਨਾਂ ਦੀਆਂ ਗੱਡੀਆਂ 'ਤੇ ਨਹੀਂ ਚੜ੍ਹਨਾ, ਇਹਨਾਂ ਦੇ ਸਕੂਲਾਂ 'ਚ ਨਹੀਂ ਪੜ੍ਹਨਾ, ਇਹਨਾਂ ਦੇ ਨਹਿਰ ਦਾ ਪਾਣੀ ਨਹੀਂ ਪੀਣਾ, ਡਾਕਖਾਨਿਆਂ 'ਚ ਨਹੀਂ ਜਾਣਾ, ਭਾਵ ਜਿੰਨੇ ਵੀ ਸਾਧਨ ਜਿਹੜੇ ਅੰਗਰੇਜ਼ ਸਰਕਾਰ ਦੇ ਸਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਬਾਈਕਾਟ ਕਰਾ ਕੇ ਤਾਂ ਫਿਰ ਆਪ ਆਪਣੇ ਉਹ ਸੰਸਾਧਨ ਜਿਹੜੇ ਉਹ ਬਣਾਏ ਨੇ ਗੁਰਸਿੱਖੀ ਸਮਾਜ ਦੇ ਵਿੱਚ। ਸੋ ਉਹ ਬਾਈਕਾਟ ਦੀ ਬਾਬਤ ਸਾਡੇ ਪੰਥ ਦੇ ਜਿਹੜੇ ਮਹਾਨ ਜਹੇਦਾਰ ਹੋਏ ਨੇ ਅਮਰ ਸਿੰਘ ਜੀ ਨਕੌੜਾ, ਉਹਨਾਂ ਨੇ ਆਪਣੀ ਰਚਨਾ ਲਿਖੀ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਦੋਂ ਕਿਹੜਾ ਕਿਹੜਾ ਬਾਈਕਾਟ ਅਤੇ ਕਿਸ ਕਿਸ ਤਰ੍ਹਾਂ ਦਾ ਕੀਤਾ ਸੀ। ਆਓ ਪੜ੍ਹ ਲਈਏ ਜਰਾ। ਮਹਾਤਮਾ ਲਿਖਦੇ ਨੇ, ਕਹਿੰਦੇ ਨੇ ਉਹ ਜੀ ਗੁਰੂ ਰਾਮ ਸਿੰਘ ਉਦੋਂ ਬਾਈਕਾਟ ਦਾ ਬਿਗੁਲ ਬੁਝਾਇਆ ਸੀ, ਗੁਰੂ ਰਾਮ ਸਿੰਘ ਉਦੋਂ ਬਾਈਕਾਟ ਦਾ ਬਿਗੁਲ ਬੁਝਾਇਆ ਸੀ। ਸਿੱਖ ਰਾਜ ਹੋਇਆ ਸਿੱਖ ਤਮ ਪੰਜਾਬ ਅੰਗਰੇਜ਼ਾਂ ਮੱਲਿਆ, ਜਿੰਦਾ ਤੇ ਦਲੀਪ ਦੋਵੇਂ ਮਾਵਾਂ ਪੁੱਤਰਾਂ ਨੂੰ ਇੰਗਲੈਂਡ ਕੱਲਿਆ, ਤੇ ਝੰਡਾ ਯੂਨੀਅਨ ਦਾ ਲਾਹੌਰ ਉੱਤੇ ਗੁਰਾਂ ਨੇ ਆਪਣਾ ਚੁਲਾਇਆ ਸੀ। ਕੋਹੇ ਨੂਰ ਹੀਰਾ ਲੈ ਕੇ ਲੁੱਟ ਕੇ ਪਛਾਣ ਸੀ ਜੋ ਤਾਜ ਦੀ, ਮਿੱਟੀ ਵਿੱਚ ਰੂਲੀ ਅਣਖ ਪੰਜਾਬ ਦੀ ਰਾਜ ਦੇ ਸਮਾਜ ਦੀ,
उस वेले धरती पुकार करदी गल पल्ला पाया सी। ਗੱਭਰੂ ਪੰਜਾਬੀਆਂ ਉਹ ਝਟਕੇ ਹਲਾਲ ਤੇ ਸ਼ਰਾਬ ਵਿੱਚ ਨਿੱਤ ਸੀ ਹੁੰਦੀਆਂ ਖਰਾਬੀਆਂ। ਗੂੜੀ ਨਿੰਦ ਰੇ ਗੁਲਾਮੀ ਦੀ ਜੋ ਸੁੱਤੇ ਨੂੰ ਦੇਸ਼ ਨੂੰ ਜਗਾਇਆ ਸੀ। ਚਮਸੀ ਕੀਤਾ ਖਰਾਬ ਖਿਜਾਨੇ ਰੋਂਦੀਆਂ ਸੀ ਡਾਲੀਆਂ। ਦੁਖੀਆਂ ਗਰੀਬਾਂ ਅਤੇ ਮਜ਼ਲੂਮਾਂ ਨੂੰ ਡਾਢਾ ਹੀ ਸਤਾਇਆ ਸੀ। ਪੜ੍ਹਾਈ ਕਰਦਾ ਓਏ ਹੋਸਪਿਟਲ ਗੋਰਿਆਂ ਦੇ ਜਾ ਕੇ ਕੋਈ ਨਹੀਂ ਦਵਾਈ ਲਿਆਉਂਦਾ ਤੇ ਪਿੰਡੋ ਪਿੰਡੀ ਡਾਕ ਤਾਰਦਾ ਬਈ ਮਹਿਕਮਾ ਆਪਣਾ ਚਲਾਇਆ ਸੀ। ਊਠ ਗੱਡੇ ਕੋਲੇ ਹਨ ਸੀ ਸਫ਼ਰ ਲਈ ਰੇਲ ਤੇ ਨਹੀਂ ਜਾਵਣਾ ਤੇ ਨਹਿਰ ਦਾ ਪਾਣੀ ਕੋਈ ਕੁੱਕਾ ਨਾ ਪੀਵੇ ਨਾਲ ਫਸਲਾਂ ਨੂੰ ਲਾਇਆ ਸੀ। ਅਣਖੀਲੇ ਪਾਦੀ ਨੇ ਉਹਨਾਂ ਉੱਤੇ ਚੱਲਣਾ ਸਿਖਾਇਆ ਦੇਸ਼ ਨੂੰ ਜਵਾਹਰ ਲਾਲ ਗਾਂਧੀ ਨੇ ਤੇ ਵਾਕਿਆ ਇਹ ਸਾਰਾ ਇਤਿਹਾਸ ਦਾ ਖੋਲ ਕੇ ਅਮਰ ਜੀ ਸੁਣਾਇਆ ਸੀ। ਗੁਰੂ ਰਾਮ ਸਿੰਘ।
ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਅੰਗਰੇਜ਼ੀ ਹਕੂਮਤ ਦੇ ਖਿਲਾਫ ਫਿਰ ਇਹ ਸਾਰਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਜਗ੍ਹਾ ਜਗ੍ਹਾ ਇਹਨਾਂ ਦਾ ਜਸ ਜਿਹੜਾ ਉਹ ਵੇਖ ਕੇ ਅੰਗਰੇਜ਼ ਹਕੂਮਤ ਜਿਹੜੀ ਉਹ ਬੜਾ ਉਹਨਾਂ ਸਮਿਆਂ 'ਚ ਘਬਰਾ ਗਈ ਸੀ ਅਤੇ ਤਰ੍ਹਾਂ ਤਰ੍ਹਾਂ ਦੀਆਂ ਸਖਤੀਆਂ ਫਿਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉੱਤੇ ਉਹਨਾਂ ਨੇ ਕਰਨੀਆਂ ਸ਼ੁਰੂ ਕਰਤੀਆਂ। ਪਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਉਹ ਮਿਸ਼ਨ ਉਹਨਾਂ ਨੇ ਆਪਣਾ ਜਾਰੀ ਰੱਖਿਆ ਬਈ ਅੰਗਰੇਜ਼ਾਂ ਨੂੰ ਇੱਥੋਂ ਕੱਢ ਕੇ ਛੱਡਣਾ, ਦੇਸ਼ ਨੂੰ ਆਜ਼ਾਦੀ ਨੂੰ ਆਜ਼ਾਦ ਕਰਾਉਣਾ, ਕਿਉਂਕਿ ਆਜ਼ਾਦੀ ਦੇ ਮੋਢੀ ਇਹ ਬਣ ਕੇ ਆਏ ਸਨ ਸੰਸਾਰ ਦੇ ਵਿੱਚ। ਅਤੇ ਆਉਂਦੇ ਹਨ ਮਹਾਤਮਾ ਕਹਿੰਦੇ ਨੇ ਅਸਾਂ ਦੇਸ਼ ਆਜ਼ਾਦ ਕਰਾਉਣਾ ਤੇ ਕੱਢਣਾ ਫਿਰੰਗੀਆਂ ਨੂੰ, ਅਸਾਂ ਦੇਸ਼ ਆਜ਼ਾਦ ਕਰਾਉਣਾ ਕੱਢਣਾ ਫਿਰੰਗੀਆਂ ਨੂੰ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹ ਜਿਹੜਾ ਬੀੜਾ ਜਿਹੜਾ ਮਿਸ਼ਨ ਉਹਨਾਂ ਨੇ ਚਾਲੂ ਰੱਖਿਆ ਸੀ ਦੇਸ਼ ਨੂੰ ਆਜ਼ਾਦ ਕਰਾਉਣ ਦਾ, ਮਨੁੱਖ ਨੂੰ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਿੱਖੀ ਦੇ ਨਾਲ ਜੋੜਨ ਦਾ ਉਹ ਫਿਰ ਮਿਸ਼ਨ ਇਹਨਾਂ ਨੇ ਜਾਰੀ ਰੱਖਿਆ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਤਰ੍ਹਾਂ ਤਰ੍ਹਾਂ ਦੇ ਫਿਰ ਤਰੀਕੇ ਅਪਣਾਏ ਗਏ ਨੇ, ਉਹ ਫਿਰ ਕਰਦੇ ਕਰਦੇ ਉਹ ਤਰੀਕਾ ਜਿਹੜਾ 90 ਸਾਲ ਬਾਅਦ ਫਿਰ, ਕਿਉਂਕਿ 1857 ਤੋਂ ਹੀ ਸਤਿਗੁਰਾਂ ਉਹ ਮਿਸ਼ਨ ਜਿਹੜਾ ਉਹ ਆਰੰਭ ਕਰਤਾ ਸੀ ਅਤੇ 1947 ਦੇ ਵਿੱਚ ਆਣ ਕੇ ਫਿਰ ਦੇਸ਼ ਆਜ਼ਾਦ ਹੋਇਆ। ਫਿਰ ਪੂਰੇ 90 ਸਾਲ ਬਾਅਦ ਆਣ ਕੇ ਤੋ ਮਹਾਤਮਾ ਲਿਖਦੇ ਨੇ ਕਹਿੰਦੇ ਨੇ ਵੀ ਜੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨਾ ਆਉਂਦੇ ਸੰਸਾਰ ਦੇ ਵਿੱਚ ਤਾਂ ਫਿਰ ਇਹ ਦੇਸ਼ ਦੀ ਲਹਿਰ ਜਿਹੜੀ ਉਹ ਉਹਨਾਂ ਨੇ ਜਿਹੜੀ ਚਲਾਈ ਸੀ ਉਹ ਫਿਰ ਕਿਤੇ ਵੀ ਕਿਸੇ ਨੂੰ ਨਜ਼ਰ ਨਹੀਂ ਸੀ ਆਉਣੀ, ਭਾਵ ਦੇਸ਼ ਜਿਹੜਾ ਉਹ ਗੁਲਾਮ ਹੀ ਬਣਿਆ ਰਹਿਣਾ ਸੀ। ਆਂਦੇ ਨੇ ਕਹਿੰਦੇ ਨੇ ਜਦੋਂ ਰਾਣੀ ਕਮਲੀ ਕਰ ਦਿੱਤੀ ਤੇ ਕਿਸੇ ਫੱਫੇ ਕੁੱਟਣ ਜਈ ਬਾਲੀ ਨੇ, ਰੁੱਖ ਜੜ ਤੋਂ ਧਰਮ ਦੇ ਪੁੱਟ ਦਿੱਤੇ, ਚੱਲ ਕੇ ਅੰਗਰੇਜ਼ ਦੀ ਆਂਦੀ ਨੇ, ਨਾਰਾ ਆਜ਼ਾਦੀ ਦਾ ਲਾ ਦਿੱਤਾ, ਨਾਰਾ ਆਜ਼ਾਦੀ ਦਾ ਲਾ ਦਿੱਤਾ ਗੁਰੂ ਰਾਮ ਸਿੰਘ ਜੇ ਪਾਂਦੀ ਨੇ, ਉਹਨਾਂ ਅਪਣਾਇਆ ਪਹਿਲਾਂ ਤੇ ਪਿੱਛੋਂ ਅਪਣਾਇਆ ਗਾਂਧੀ ਨੇ। ਤੇ ਆਂਦੇ ਨੇ ਕਹਿੰਦੇ ਨੇ ਗੁਰੂ ਰਾਮ ਸਿੰਘ ਉਹ ਜੱਗ ਆਉਂਦੇ ਕਦੀ ਨਾ, ਉਹ ਆਜ਼ਾਦੀ ਦੇ ਫੁੱਲ ਮੁਸਕਾਉਂਦੇ ਕਦੀ ਨਾ, ਗੁਰੂ ਰਾਮ ਸਿੰਘ ਜੱਗ ਆਉਂਦੇ ਕਦੀ ਨਾ, ਆਜ਼ਾਦੀ ਦੇ ਫੁੱਲ ਮੁਸਕਾਉਂਦੇ ਕਦੀ ਨਾ, ਗੁਰੂ ਰਾਮ ਸਿੰਘ ਜੱਗ ਗੁਰੂ ਰਾਮ ਸਿੰਘ ਜੱਗ ਆਉਂਦੇ ਕਦੀ ਨਾ, ਗੁਰੂ ਰਾਮ ਸਿੰਘ ਜੱਗ ਆਉਂਦੇ ਕਦੀ ਨਾ, ਗੁਰੂ ਰਾਮ ਸਿੰਘ ਆਉਂਦੇ ਕਦੀ ਨਾ।
ਨੂੰ ਪਿਲਾਇਆ ਖੰਡੇ ਦਾ ਅੰਮ੍ਰਿਤ ਸਭ ਨੂੰ ਪਿਲਾਇਆ ਨਾਮ ਤਾਰੇ ਪੰਥ ਸਜਾਉਂਦੇ ਕਦੀਨਾ ਉਹ ਜਾਤੀ ਦੇ ਫੁੱਲ ਮੁਸਕਾਉਂਦੇ ਕਦੀਨਾ ਸੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਜ਼ਾਦੀ ਦੇ ਮੋਢੀ ਬਣ ਕੇ ਆਏ ਨੇ ਇਸ ਸੰਸਾਰ ਦੇ ਵਿੱਚ ਜਿੱਥੇ ਦੇਸ਼ ਨੂੰ ਆਜ਼ਾਦ ਕਰਾਇਆ ਉੱਥੇ ਇਸਤਰੀ ਮੁਕਤੀ ਦੇ ਦਾਤਾ ਵੀ ਬਣ ਕੇ ਆਏ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਉਣ ਕੇ ਫਿਰ ਆਪਣੇ ਸਮੇਂ 'ਚ ਜਿੱਥੇ ਸਮਾਜ ਦਾ ਸੁਧਾਰ ਕੀਤਾ ਉੱਥੇ ਨਾਲ ਰਾਜਨੀਤਿਕ ਵੀ ਪੱਖ ਜਿਹੜਾ ਸਤਿਗੁਰਾਂ ਦਾ ਵੇਖਣ 'ਚ ਨਜ਼ਰ ਆਇਆ, ਨਾਲ ਧਾਰਮਿਕ ਵੀ ਪੱਖ ਨਜ਼ਰ ਵੇਖਣ 'ਚ ਆਇਆ, ਕਿਉਂਕਿ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਉਹ ਮਰਿਆਦਾ ਸੀ ਉਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਣ ਕੇ ਫਿਰ ਪ੍ਰਚਲਿਤ ਕਰਾਈ ਹੈ। ਅਤੇ ਰਾਜਨੀਤਿਕ ਵੇਖਿਆ ਜਾਏ ਤਾਂ ਫਿਰ ਉਹ ਬ੍ਰਿਟਿਸ਼ ਹਕੂਮਤ ਦੇ ਵਿਰੁੱਧ ਫਿਰ ਸਤਿਗੁਰਾਂ ਜੋ ਉਹ ਮਿਸ਼ਨ ਚਲਾਇਆ ਸੀ ਉਹ 90 ਸਾਲ ਬਾਅਦ ਫਿਰ ਪੂਰਾ ਹੋਇਆ, ਉਹ ਅੰਗਰੇਜ਼ਾਂ ਨੂੰ ਕੱਢ ਕੇ ਹੀ ਛੱਡਿਆ ਫਿਰ। ਸੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ, ਪਹਾੜ ਜਿੰਨਾ ਥੋੜ੍ਹੇ ਸਮੇਂ 'ਚ ਸੁਣਾਇਆ ਨਹੀਂ ਜਾ ਸਕਦਾ। ਸੋ ਸਮੇਂ ਦੇ ਅਨੁਸਾਰ ਕੁਝ ਬੇਨਤੀਆਂ ਇਤਿਹਾਸ ਦੀਆਂ ਆਪ ਦੇ ਸਾਹਮਣੇ ਰੱਖੀਆਂ ਨੇ। ਸਤਿਗੁਰਾਂ ਜਿਹੜਾ ਵੀ ਕਾਰਜ ਕੀਤਾ ਉਹ ਨਾਮ ਦੇ ਛੱਟੇ ਦੇ ਨਾਲ ਗੁਰਬਾਣੀ ਦੇ ਨਾਲ ਜੋੜ ਕੇ ਕੀਤਾ, ਕਿਉਂਕਿ ਧਾਰ ਕੇ ਮੂਰਤ ਹੈ ਜਗ ਆਇਓ, ਨਾਮ ਖਜ਼ਾਨੇ ਕਾ ਮੋਤੀ ਜੋ ਭਾਰੀ, ਨਾਮ ਕਾ ਦਾਨ ਜਹਾਨ ਕੋ ਦੇਕਰ ਉੱਤਮ ਪੰਥ ਕੀਓ ਨਾਮ ਧਾਰੀ, ਅਗਿਆਨ ਕਾ ਤਿਮਰ ਮਿਟਾਣ ਕੀ ਖਾਤਰ ਸੂਰਜ ਨਾਮ ਕੀਓ ਉਜਿਆਰੀ, ਅਤੇ ਐਸੇ ਗੁਰੂ ਰਾਮ ਸਿੰਘ ਚੀਨੀਆ ਸਵਾਰ ਕੋ ਬਾਰੰਬਾਰ ਜਾਊਂ ਬਲਿਹਾਰੀ, ਇਹਨਾਂ ਕੁਝ ਹੀ ਕਹਿੰਦਾ ਹੋਇਆ ਇੱਕ ਵਾਰੀ ਸਭ ਗੱਜ ਕੇ ਆਖੋ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ। ਦਾਸ ਇੱਥੇ ਹੀ ਖਿਮਾ ਦਾ ਜਾ ਚੁੱਕੇ। ਸਤਿ ਸ੍ਰੀ ਅਕਾਲ। ਇੱਕ ਉਹ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਾਹਿਬ ਪਾਤਸ਼ਾਹੀ 12ਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਾਹਿਬ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਰਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਏ ਘਰ ਨੌ ਨਿਦਾਵਤ ਆਏ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਥਾਈਂ ਹੋਏ ਸਹਾਏ, ਸ੍ਰੀ ਗੁਰੂ ਬਾਲਕ ਸਿੰਘ ਸਿਮਰੀਏ ਜਿਨ੍ਹਾਂ ਧਰਮ ਦਾ ਮਾਰਗ ਦੀਆ ਬਿਤਾਏ, ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਿਨ੍ਹਾਂ ਜਮ ਤੋਂ ਲਿਆ ਛਡਾਏ, ਜੋਤ ਕਾ ਜਾਮਾ ਸਤਿਗੁਰੂ ਹਰੀ ਸਿੰਘ ਸਿਮਰੀਏ ਟੁੱਟੀ ਸਿੱਖੀ ਲਈ ਮਿਲਾਏ, ਧੰਨ ਧੰਨ ਸਤਿਗੁਰੂ ਪ੍ਰਤਾਪ ਸਿੰਘ ਵੱਡੇ ਪ੍ਰਤਾਪ ਵਾਲੇ ਸਿਮਰੀਏ ਜਿਨ੍ਹਾਂ ਕਲਯੁੱਗ ਵਿੱਚ ਸੁੱਚ ਸੋਧ ਨਾਮ ਬਾਣੀ ਦਾ ਪ੍ਰਵਾਦ ਗਿਆ ਚਲਾਏ, ਮਿਹਰਬਾਨ ਸਤਿਗੁਰੂ ਜਗਜੀਤ ਸਿੰਘ ਜੀ ਸਿਮਰੀਏ ਜਨਮ ਮਰਨ ਦੁੱਖ ਜਾਏ, ਪਹਿਰੇ ਦੇ ਮਾਲਕ ਹਾਜ਼ਰਾ ਹਜ਼ੂਰ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਸਭ ਥਾਈਂ ਹੋ ਜੀ ਸਹਾਇ, ਗੁਰੂ ਜੀ ਕੇ ਚਾਰ ਸਾਹਿਬਜ਼ਾਦੇ ਪੰਜ ਪਿਆਰੇ 40 ਮੁਕਤੇ 80 ਸ਼ਹੀਦ ਬੇਅੰਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰਕੇ ਆਪ ਜੀ ਦਾ ਨਾਮ ਚਿੱਤ ਆਵੇ, ਸਤਿਗੁਰੂ ਜੀ ਅਸੀਂ ਸਦਾ ਹੀ ਭੁੱਲਣਹਾਰ ਜੀ ਮਹਾਂ ਬਖਸ਼ਣ ਦਾ ਪਿਤਾ ਦਰੋ ਕਰੋ ਸਾਨੂੰ ਸਿੱਖੀ ਸਿਦਕ ਭਰੋਸੇ ਦੀ ਦਾਤ ਬਖਸ਼ੋ, ਨਾਮ ਦਾਨ ਸਨਾਨ ਅੰਮ੍ਰਿਤ ਵੇਦਾ ਜਾਗਣਾ ਸਣਿਕ ਅਸੀਂ ਸਨਾਨ ਕਰਨ ਦਾ ਬਲ ਬਖਸ਼ੋ, ਸਾਧ ਦਾ ਸੰਗ ਨਾਮ ਦਾ ਰੰਗ ਭਜਨ ਬਾਣੀ ਦਾ ਪ੍ਰਤਾਪ ਬਖਸ਼ੋ, ਦੁੱਖਾਂ ਕਲੇਸ਼ਾਂ ਮਹਾਂਮਲੇਸ਼ਾਂ ਤੋਂ ਸਦਾ ਵਾਸਤੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਰੱਖ ਲਓ, ਬਖਸ਼ ਲਓ, ਆਪਣੀ ਚਰਨੀ ਲਾਈ ਰੱਖੋ ਸੱਚੇ ਪਾਤਸ਼ਾਹ, ਆਪ ਦੇ ਚਰਨਾਂ 'ਚ ਅਰਦਾਸ ਸਾਡਾ ਧਰਮ ਅਤੇ ਕਰਮ ਬਣਿਆ ਰਹੇ। ਸਤਿਗੁਰੂ ਰਾਮ ਸਿੰਘ, ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ, ਆਪ ਜੀ ਦੀ ਅਪਾਰ ਕਿਰਪਾ ਨਾਲ ਚਰਨਾਂ ਦਾ ਓਟ ਆਸਰਾ ਲੈ ਕੇ ਆਪ ਜੀ ਦੇ ਹੁਕਮ ਅਨੁਸਾਰ ਆਪ ਜੀ ਦੀਆਂ ਪਿਆਰੀਆਂ ਸੰਗਤਾਂ ਸੱਚੇ ਪਾਤਸ਼ਾਹ ਆਪ ਜੀ ਦੇ ਪੁੱਤਰ ਪਾਵਣ ਨਾਮ ਦਾ ਸਿਮਰਨ ਕੀਤਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਪ ਜੀ ਦੇ ਦਰਸ਼ਨਾਂ ਦੇ ਨਿਮਿਤ ਕਿਰਪਾ ਕਰੋ, ਦਰ 'ਤੇ ਪ੍ਰਵਾਨ ਕਰੋ, ਇਹ ਚੰਦ ਗੜੀਆਂ ਆਪਣੀ ਦਰਗਾਹ 'ਚ ਮਨਜ਼ੂਰ ਕਰੋ ਸੱਚੇ ਪਾਤਸ਼ਾਹ, ਕਿਰਪਾ ਕਰੋ
ਸਾਰਿਆਂ ਨੂੰ ਆਪ ਜੀ ਦੇ ਸਰਗੁਣ ਸਰੂਪ ਦਾ ਦੇਹ ਕਰਕੇ ਦਰਸ਼ਨ ਹੋਵੇ, ਦਰਸ਼ਨਾਂ ਦੀ ਦਾਤ ਬਖਸ਼ੋ। ਇਸੇ ਸਮੇਂ ਅੰਦਰ ਸੱਚੇ ਪਾਤਸ਼ਾਹ ਦੀਵਾਨ ਸੱਜੇ ਨੇ ਪਿਛਲੇ ਪੈਰ ਦੇ ਸੱਚੇ ਪਾਤਸ਼ਾਹ ਇਤਿਹਾਸ ਪੜ੍ਹਿਆ ਗਿਆ, ਹਰ ਜਸ ਕੀਤਾ ਗਿਆ। ਕਿਰਪਾ ਕਰੋ ਹੋਈਆਂ ਭੁੱਲਾਂ ਨਾਚ ਤਾਰਦੇ ਹੋਏ ਅੱਗੇ ਤੋਂ ਸ਼ੁੱਧ ਅਤੇ ਸਪਸ਼ਟ ਪੜ੍ਹਨ ਦਾ ਬਲ ਬਖਸ਼ੋ। ਕਿਰਪਾ ਕਰੋ ਆਪਣੇ ਦਰ 'ਤੇ ਪ੍ਰਵਾਨ ਕਰੋ ਪੜ੍ਹਿਆ ਸੁਣਿਆ ਸੱਚੇ ਪਾਤਸ਼ਾਹ। ਸਤਿਗੁਰੂ ਰਾਮ ਸਿੰਘ, ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ, ਅੱਜ ਦਾ ਮੇਲਾ ਆਪ ਜੀ ਦੇ ਦਰ ਕਰਦੇ ਸੇਵਕ ਸੱਚੇ ਪਾਤਸ਼ਾਹ ਗੁਪਤ ਕਰਾਉਂਦੇ ਨੇ ਆਪ ਜੀ ਦੀ ਕਿਰਪਾ ਦੇ ਨਾਲ। ਸੱਚੇ ਪਾਤਸ਼ਾਹ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਮੇਲਾ ਕਰਾਇਆ ਤਿਨ੍ਹਾਂ ਦੇ ਕਾਰਜ ਰਾਸ ਹੋਣਾ ਆਪ ਦੀ ਕਿਰਪਾ ਦੇ ਨਾਲ, ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਕਿਰਪਾ ਕਰੋ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਪਰਿਵਾਰ ਨੂੰ ਸਾਧ ਦਾ ਸੰਗ, ਨਾਮ ਦਾ ਰੰਗ, ਭਜਨ ਬਾਣੀ ਦਾ ਪ੍ਰਤਾਪ ਬਖਸ਼ੋ। ਦੁੱਖਾਂ ਕਲੇਸ਼ਾਂ ਮਹਾਂਮਲੇਸ਼ਾਂ ਤੋਂ ਸਦਾ ਵਾਸਤੇ ਰੱਖ ਬਖਸ਼ ਲਓ, ਆਪਣੀ ਚਰਨੀ ਲਾਈ ਰੱਖੋ ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ ਹੋਰ ਵੀ ਜੋ ਵੀ ਮਾਈ ਭਾਈ ਆਪ ਜੀ ਦੇ ਦਰ 'ਤੇ ਇਸ ਮੇਲੇ ਵਿੱਚ ਹਿੱਸਾ ਪਾਉਂਦੇ ਨੇ, ਤਨ ਮਨ ਧਨ ਨਾਲ ਜਿਨ੍ਹਾਂ ਨੇ ਵੀ ਹਿੱਸਾ ਪਾਇਆ, ਸਾਰਿਆਂ ਨੇ ਸੱਚੇ ਪਾਤਸ਼ਾਹ ਮਨਾਂ ਦੇ ਕਾਰਜ ਰਾਸ ਹੋਣ ਆਪ ਦੀ ਕਿਰਪਾ ਦੇ ਨਾਲ। ਸਭ ਨੂੰ ਰੋਗ ਸੋਗ ਤੋਂ ਦੂਰ ਰੱਖੋ, ਸਰੀਰਾਂ ਦੀ ਤੰਦਰੁਸਤੀ ਬਖਸ਼ੋ, ਆਪਣੀ ਚਰਨੀ ਲਾਈ ਰੱਖੋ, ਆਪਣਾ ਬਣਾਈ ਰੱਖੋ। ਸੱਚੇ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਜੀ ਆਪ ਜੀ ਦੀਆਂ ਭੇਜੀਆਂ ਹੋਈਆਂ ਰਸਤਾਂ ਵਿੱਚੋਂ ਮਿਸ਼ਠਾਂਤ ਪ੍ਰਸ਼ਾਦ ਹਾਜ਼ਰ ਹੈ, ਆਪ ਜੀ ਦੀ ਰਸਨੀ ਲਾਇਕ ਹੋਏ, ਰਸਨੀ ਲੱਗਾ ਪ੍ਰਸ਼ਾਦ ਆਪ ਕੀ ਸੰਗਤ ਕੋ ਵਰਤੇ, ਜੋ ਜੀ ਸਕੇ ਸੋ ਆਪ ਜੀ ਕਾ ਨਾਮ ਜਪੇ, ਅਤੁੱਟ ਭੰਡਾਰੇ ਵਰਤਣ, ਨਾ ਵਿਸਰੀ ਨਾਮ ਸਾਰੀ ਰੱਖ ਲਾ ਬਖਸ਼ ਲਾ ਦੇਹ ਕਰਕੇ ਦਰਸ਼ਨ ਦਿਓ, ਅਰਦਾਸ ਦਰ 'ਤੇ ਪ੍ਰਵਾਨ ਕਰੋ, ਸਤਿਗੁਰੂ ਰਾਮ ਸਿੰਘ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬਤ ਕਾ ਭਲਾ। ਜੋ ਬੋਲੇ ਜਸੇ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਅਤੇ ਆਈ ਸਾਧਕ ਦਾ ਬਹੁਤ ਬਹੁਤ ਧੰਨਵਾਦ। ਸਾਧਕ ਨੂੰ ਪਛਾਣਦੇ ਹੁਣ ਆਰਾਮ ਨਾਲ ਛੱਡਿਓ, ਇੱਥੇ ਨਿਗਾਰਾ ਬਣਾਉਣਾ। ਸਤਿ ਸ਼੍ਰੀ ਅਕਾਲ।